धन धन गुरु गोबिंद सिंह जी पातशाह जिन्होंने श्री कलगी वाला नीले घोड़े का सवार शाहे शहनशाह तखत का वाली मनुखता का रहवर गरीबों नताड़िया नताड़िया का एक मसीहे के नाल नाल जानते हैं और उसकी याद के आप अपनी रसना फिर दोबारा पवित्र करिए गज के पते बुलाओ आखो वाहेगुरु जी का खालसा वाहेगुरु जी की। मैं हम सवाल जवाब करना जेड़ा तुहाडे संगतां दे नाल वो तो पहला कुछ थोड़ी जी एक गल सांझी करना इस तो बाद आपां नाल नाल सवाल जवाब दे तुहानूं जानकारी देवांगे भी तुसीं मूवी नूं देखिया ते गुरु दे पुत्तर जिहड़े गुरु दे उपर अपने आप नूं कुरबान कर दिता ये गल्लां कित्थों उन्होंने सीखियां जिहदे अंदर वो अग दी लाट पैदा होई जिवें कि तकरीबन आपां जाणदे हां वी जे भावरे फुल्लां दी खुशबू खिचे तुरे जांदे ने भावरे नूं सिखाया नहीं जांदा वी तू जाणा किधर आ उहनूं फुल दी पहचान उह खिचे तुरिया जांदा उहदे विच कुदरती गुण है परमात्मा वल्लों। हुण मां दी गोद दे विच इक छोटा बच्चा गा जन्म तो मां नूं सिखाया नहीं जांदा पर मां दे अंदर एक ममता की ऐसी चीज़ है वह खिच पाउंदी है ते बच्चे नूं तत्ती वार ही लगण दिंदी है ये गुण सिखाए नहीं जाते ये मां दे अंदर सिद्धांत प्रगट हुंदा पर जे समझे तो जे ना समझे तो सियाने कहिंदे ने जिहदियां अखां ने उहनूं सामने दिखाई नहीं दिंदा ते जिहदी अखां नहीं उहनूं सब कुछ दिखाई दिंदा पिया इहो जिहे लोक भी ने। आपां जिवें गल करदे सी वी भगत कबीर जी इक गल ना मैं शुरू करदा कबीर साहब कहिंदे कबीर मोहे मरने का चाओ है मरो तो हर के द्वार मत हर पूछे कौन है पड़ा हमारे बार भी दुनिया के उपर लखां लोग आए लखां लोग चले गए कोई एक्सीडेंट दे विच मारिया गया कोई नशे खा के अपने आप नूं खराब करके मर गया ते कोई लड़ाई झगड़े विच मारिया गया कोई घर दे कलेश तो तंग आके अपनी आत्महत्या कर बैठा पर कोई बिरले भागां वाला होवेगा जिहदे तुसीं दर्शन करोगे जिहड़ी गल भगत कबीर साहब कहिंदे ने वी उह केवल परमात्मा दे नाम दे उपर मनुखता दी भलाई दी खातर शहीद होया होवेगा। ये गुरु नानक साहब ने जिहड़ा संदेश सानू लिख के दिता जिसनों असीं नेता प्रति हर छोटा बच्चा वड्डा वीर भैण भरा मां बाप सारे आके सजदा करते हैं वह है जुगो जुग टल धन धन गुरु ग्रंथ साहब जी सच्चे पातशाह जी दे अगे उहदे विचों पर वह गुण किवें होए उहनां दे विच गुण आउंदे ने जदों खुद असीं गुरु की बाणी पढ़ते हाँ शब्द नूं असीं पढ़ के अपने हिरदे दे विच उहदियां दसियां होईयां गल्लां गुरु साहब दियां बाणी जिहड़ी दसदी है सानूं उह गल्लां नूं अपने जीवन च धारण करदे हाँ ते तां जाके उहदे अंदर उह सच की लाट पैदा होंदी जांदे ने। तां मावां भैणां मेरियां बेटियां इह साबण नाल धोंदियां सर्फ नाल धोंदियां साफ करदियां ने पर जे किसी का अंदरला मन पलीत हो जाए गुरु साहब कहिंदे दे साबण लईए उह धोए भरीए मत पापा कै संघ वह धोपा नावा कै रंग बिना साबण तो कपड़े साफ नहीं होंगे तो बिना नाम जपन तो कदे बंदे का मन निर्मल नहीं होना। मेरा सब तो पहला छोटे बच्चों लिए सवाल है जिस भी बच्चे नूं जवाब आउंदा होवे उन्हें बोलना नहीं सारी संगत ने चुप रहना वो अपना हाथ खड़ा करेगा जिस बच्चे नूं असीं स्टेज ते बुलावांगे वह फतेह बुला के अपने जवाब का सही उत्तर देवेगा जे ना होया तो दूसरे बच्चों नूं मौका दिता। मेरा सब तो पहला सवाल है भी जदों जकरिया खां की कचहरी दे विच भाई तारू सिंह नूं गिरफ्तार करके लै गए सब तो पहली गल उन्होंने एक उत्ते जाके कही वह कि गल सी बच्चा ने छोटा बच्चा तू आ जा पुत्र आप नाल नाल जे दूसरे बच्चे ने नाराज नहीं होना जे इहदा नहीं सवाल जवाब सही दे पाएगा दूसरे बच्चों नूं भी मौका देवांगे। सब तो पहला फतेह बुला मेरे बेटे वाहिगुरु जी का खालसा वाहिगुरु जी की फतेह। उन्होंने जवाब आ दिता सीगा कि वाहिगुरु जी का खालसा वाहिगुरु जी की फतेह। गुरु प्यारी साहब जी आप इन्ने जने बच्चा बच्चा तुहाडे महल्ले दा ही है ना मैं तो नहीं लैके आया इन्हें फतेह मैनू नहीं कल्ले नूं बुलाई तुहानूं सारयां नूं बुलाई है।
ਜਦੋਂ ਭਾਈ ਤਾਰੂ ਸਿੰਘ ਜੀ ਨੂੰ ਗ੍ਰਿਫਤਾਰ ਕਰਕੇ ਜਕਰੀਆ ਖਾਨ ਦੀ ਕਚਹਿਰੀ ਵਿੱਚ, ਕਿਉਂਕਿ ਉੱਥੇ ਮੁਗਲ ਹਕੂਮਤ ਆ ਜਿਹੜੇ ਕਿ ਇਸਲਾਮ ਧਰਮ ਨੂੰ ਮੰਨਦੇ ਨੇ, ਉੱਥੇ ਇਸਲਾਮ ਕਬੂਲ ਹੁੰਦੀ ਹੈ ਜਕਰੀਆ ਖਾਨ ਦੀ ਕਚਹਿਰੀ 'ਚ। ਪਰ ਗੁਰੂ ਦੇ ਸਿੱਖ ਦੇ ਵਿੱਚ ਐਡਾ ਸਿਧਾਂਤ ਆ ਆਪਣੇ ਅੰਦਰ ਕਿ ਉੱਥੇ ਜਾ ਕੇ ਵੀ ਕੀ ਕਹਿੰਦਾ ਉਹ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ। ਬਿਲਕੁਲ ਸਹੀ ਜਵਾਬ ਦਿੱਤਾ ਮੇਰੇ ਪੁੱਤਰ ਨੇ। ਵੈਸੇ ਵੀ ਗੁਰਸਿੱਖ ਹੈ ਬੱਚਾ, ਚੰਗੇ ਭਾਗਾਂ ਨਾਲ ਉਹ ਜੀ ਪਰਿਵਾਰ ਆ ਜਿਹਦੇ ਵਿੱਚ ਬੱਚੇ ਨੂੰ ਚੰਗੀ ਮਾਤਾ ਪਿਤਾ ਦੀ, ਕਿਉਂਕਿ ਜੇ ਆਪਾਂ ਕਹਿੰਦੇ ਕੋਈ ਦਰਖਤ ਪਾਲਣਾ ਹੋਵੇ ਨਾ, ਉਹਦੀ ਸੇਵਾ ਕਰਨੀ ਪੈਂਦੀ ਹੈ। ਛੋਟੇ ਬੂਟੇ ਨੂੰ ਆਪਾਂ ਘਰਾਂ 'ਚ ਲਾਉਂਦੇ ਹਾਂ ਨਾ, ਅਤੇ ਜਦੋਂ ਆਪਾਂ ਦਰਖਤ ਆਪਾਂ ਪਾਲਦੇ ਹਾਂ ਅਤੇ ਵੱਡਾ ਹੋਇਆ ਉਹ ਸਾਨੂੰ ਫਲ ਦਿੰਦਾ, ਅਤੇ ਬੱਚੇ ਸਾਡੇ ਉਹ ਦਰਖਤ ਨੇ ਜਿਨ੍ਹਾਂ ਤੋਂ ਸਾਨੂੰ ਆਕਸੀਜਨ ਮਿਲਣੀ ਹੈ। ਮਾਂ ਬਾਪ ਪਿਆਸ ਲਾਉਂਦੇ, ਪਰ ਜੇ ਬੱਚਿਆਂ ਦੇ ਵਿੱਚ ਗੁਣ ਨਾ ਹੋਣ ਤਾਂ ਫਿਰ ਉਹੋ ਜਿਹਾ ਦਰਖਤ ਬੀਜਿਆ ਚਾਹੇ ਨਾ ਬੀਜਿਆ। ਬਾਬਾ ਫਰੀਦ ਜੀ ਇੱਕ ਗੱਲ ਬੜੀ ਵਧੀਆ ਕਹਿੰਦੇ ਨੇ, ਫਰੀਦਾ ਬੀਜਾ ਦਾਗ ਬਜੌਰੀਆਂ ਕਿੱਕਰ ਬੀਜਾ ਜੱਟ, ਕਿਉਂਕਿ ਸਭ ਤੋਂ ਜਿਹੜੇ ਪਹਿਲੀ ਗੱਲ ਹੈ ਵੀ ਜੇ ਚੰਗਾ ਬੀਜੋਗੇ ਤੇ ਚੰਗਾ ਵੱਢੋਗੇ, ਤੇ ਜੇ ਮਾੜਾ ਬੀਜਾਂਗੇ ਤੇ ਮਾੜਾ ਵੱਢਾਂਗੇ। ਬੈਠ ਬੈਠੇ ਕੀ ਬੈਠ ਜੇ ਮੇਰੇ ਪੁੱਤ, ਇਹਨਾਂ ਬੱਚਿਆਂ ਨੂੰ ਇਨਾਮ ਵੀ ਦੇਵਾਂਗੇ ਜਿਹੜੇ ਜਿਹੜੇ ਬੱਚੇ ਆਪਾਂ ਨੂੰ ਸਹੀ ਉੱਤਰ ਦੇਣਗੇ। ਮੇਰਾ ਦੂਸਰਾ ਸਵਾਲ ਵੀਰ ਜੀ, ਥੋੜ੍ਹਾ ਚਿਰ ਗੱਲਾਂ ਨਾ ਕਰੋ, ਮੇਰੀ ਬੇਨਤੀ ਹੈ, ਰਿਕੁਐਸਟ। ਮੇਰਾ ਦੂਸਰਾ ਸਵਾਲ ਆ ਜੀ, ਹਾਂ ਜਾਂ ਨਾ ਦੇ ਵਿੱਚ ਜਵਾਬ ਦੇਣਾ। ਆਪਾਂ ਸਹਿਜ ਸਹਿਜ ਨਾਲ ਗੱਲਾਂ ਸਾਂਝੀਆਂ ਕਰਦੀਆਂ ਜਾਣੀਆਂ ਨੇ ਵੀ ਤੁਹਾਨੂੰ ਪਤਾ ਲੱਗੇ ਵੀ ਸੱਚ ਕੀ ਹੈ ਅਤੇ ਝੂਠ ਕੀ ਹੈ। ਕਈ ਵਾਰ ਆਪਾਂ ਡਾਕਟਰ ਕੋਲ ਜਾਂਦੇ ਹਾਂ, ਸਾਨੂੰ ਖੁਦ ਵੀ ਨਹੀਂ ਪਤਾ ਹੁੰਦਾ ਵੀ ਕੋਈ ਬਿਮਾਰੀ ਹੁੰਦੀ ਹੈ। ਕਈ ਜਿਵੇਂ ਹੁਣ ਮੈਂਟਲ ਬੰਦਾ, ਉਹਨੂੰ ਖੁਦ ਨਹੀਂ ਪਤਾ ਵੀ ਮੈਂ ਮੈਂਟਲ ਹਾਂ, ਕਿਉਂਕਿ ਖੁਦ ਹੀ ਮੈਂਟਲ ਆ ਉਹ। ਇਹ ਚੀਜ਼ ਕਈ ਵਾਰ ਅਸੀਂ ਜੀਵਨ ਦੇ ਵਿੱਚ ਜਾਣੇ ਅਣਜਾਣੇ ਰੱਬ ਦੇ ਮਾਰਗ 'ਤੇ ਚੱਲਦੇ ਹੋਏ, ਇਸ ਪਰਮਾਤਮਾ ਦੇ ਮਾਰਗ 'ਤੇ ਚੱਲਦੇ ਹੋਏ ਗਲਤੀਆਂ ਕਰ ਜਾਂਦੇ ਹਾਂ, ਉਹਦਾ ਲਾਭ ਜਿਹੜਾ ਅਸੀਂ ਨਹੀਂ ਲੈ ਪਾਉਂਦੇ ਅਤੇ ਉਸ 'ਚੋਂ ਭਟਕੇ ਰਹਿੰਦੇ ਹਾਂ। ਮੇਰਾ ਜਿਹੜਾ ਅਗਲਾ ਸਵਾਲ ਉਹ ਬਿਲਕੁਲ ਸੌਖਾ, ਇਹ ਦੱਸਣਾ ਹੀ ਪਰਮਾਤਮਾ ਮੂਰਖ ਹੈ ਕਿ ਸਿਆਣਾ, ਜਿਹਨੂੰ ਪਤਾ ਹੋਵੇ ਉਹਨੇ ਜਵਾਬ ਦੇਣਾ। ਸਭ ਤੋਂ ਪਹਿਲਾਂ ਬੇਟਾ ਫਤਿਹ ਬੁਲਾਉਣੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਪਰਮਾਤਮਾ ਮੂਰਖ ਹੈ ਕਿ ਸਿਆਣਾ? ਪਰਮਾਤਮਾ ਸਾਡਾ ਸਿਆਣਾ ਹੈ। ਗੁਰੂ ਪਿਆਰੀ ਸਤਿਸੰਗ ਜੀ ਬੱਚੇ ਨੇ, ਆ ਜਾ ਬੇਟਾ, ਬਿਲਕੁਲ ਸਹੀ ਜਵਾਬ ਦਿੱਤਾ। ਸਾਰੇ ਜਾਣੇ ਬੋਲ ਕੇ ਦੱਸੋ ਵੀ ਪਰਮਾਤਮਾ ਮੂਰਖ ਹੈ ਕਿ ਸਿਆਣਾ? ਗੁਰੂ ਸਾਹਿਬ ਬਾਣੀ ਚ ਪਤਾ ਕੀ ਕਹਿੰਦੇ ਨੇ, ਹਮ ਮੂਰਖ ਤੁਮ ਚਤਰ ਸਿਆਣੇ। ਸਮਝ ਗਏ ਨਾ, ਮੇਰੇ ਕਿਹਾ ਬਾਣੀ ਸੰਗਤ ਲੱਗਦਾ ਗੁਰੂ ਦੀ ਪਾਰ ਕਿਰਪਾ ਵੀ ਭਾਗਾਂ ਵਾਲੇ ਉਹ ਵੱਡੇ ਜਿਹੜੇ ਬਿੱਟ ਬੈਠ ਬੇਟਾ ਤੈਨੂੰ ਇਨਾਮ ਦੇਵਾਂਗੇ, ਕਿਉਂਕਿ ਆਪਾਂ ਮੰਨਦੇ ਹਾਂ ਨਾ ਵੀ ਪਰਮਾਤਮਾ ਸਿਆਣਾ। ਤੇ ਜੇ ਪਰਮਾਤਮਾ ਸਿਆਣਾ ਤੇ ਕੇਸ ਸਾਨੂੰ ਕਿਸੇ ਮਨੁੱਖ ਨੇ ਨਹੀਂ ਸਾਡੇ ਲਾਏ, ਉਸ ਪਰਮਾਤਮਾ ਦੀ ਦਾਤ ਹੈ। ਆਪਾਂ ਸਾਰੇ ਬਾਣੀ ਪੜ੍ਹਦੇ ਹਾਂ, ਗੁਰੂ ਸਾਹਿਬ ਬਾਣੀ 'ਚ ਕਹਿੰਦੇ ਨੇ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਤੇ ਸਾਰੀਆਂ ਦਾਤਾਂ ਪਰਮਾਤਮਾ ਦਿੰਦਾ, ਕੇਸਾਂ ਦੀ ਦਾਤ ਵੀ ਪਰਮਾਤਮਾ ਨੇ ਸਾਨੂੰ ਦਿੱਤੀ ਹੈ, ਕਿਸੇ ਮਨੁੱਖ ਨੇ ਜਾਂ ਗੁਰੂ ਸਾਹਿਬ ਨੇ ਨਹੀਂ ਲਵਾਈ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਕੇਸ ਕੀ ਸਿੱਖਾਂ ਨੂੰ ਰੱਖਣੇ ਚਾਹੀਦੇ, ਹਿੰਦੂਆਂ ਨੂੰ ਕੇਸ ਨਹੀਂ ਰੱਖਣੇ ਚਾਹੀਦੇ? ਕੀ ਮੁਸਲਮਾਨਾਂ ਦੇ ਕੇਸ ਨਹੀਂ ਚਾਹੀਦੇ? ਪ੍ਰਾਚੀਨ ਸਮੇਂ ਦੇ ਵਿੱਚ ਮੈਂ ਤੁਹਾਨੂੰ ਗੱਲ ਨਾਲ ਨਾਲ ਸ਼ੁਰੂ ਕਰਦੇ, ਮੈਂ ਗੁਰੂ ਸਾਹਿਬ ਦੀ ਗੱਲ ਬਾਅਦ 'ਚ ਕਰਾਂਗਾ, ਪਹਿਲਾਂ ਮੈਂ ਹਿੰਦੂ ਧਰਮ ਦੀ ਗੱਲ ਕਰਦਾ। ਹੁਣ ਜਿਹੜੇ ਵੀਰ ਸ਼੍ਰੀ ਰਾਮ ਚੰਦਰ ਜੀ ਨੂੰ ਮੰਨਦੇ ਨੇ, ਉਹ ਝਾਤੀ ਮਾਰਨ ਕਿਤੇ ਪ੍ਰਾਣੀ ਉਹਨਾਂ ਤਸਵੀਰਾਂ ਦੇਖਣ, ਅਤੇ ਸ਼੍ਰੀ ਰਾਮ ਚੰਦਰ ਜੀ ਕੇਸਾ ਧਾਰੀ ਨੇ, ਸਿਰ 'ਤੇ ਜੂੜਾ ਉਹਨਾਂ ਦੇ, ਕੋਈ ਵੀ ਮੈਨੂੰ ਹੱਥ ਖੜਾ ਕਰਕੇ ਕਹਿ ਦੇ ਵੀ ਸ਼੍ਰੀ ਰਾਮ ਚੰਦਰ ਜੀ ਦੇ ਕੇਸ ਕੱਟੇ ਹੋਏ ਸੀ, ਅਤੇ ਮੈਂ ਮੰਨ ਲਵਾਂਗਾ ਤੁਹਾਡੀ ਗੱਲ। ਤੁਸੀਂ ਰਮਾਇਣ ਪੜ੍ਹ ਲਓ, ਵਾਲਮੀਕਿ ਜੀ ਨੇ ਰਮਾਇਣ ਲਿਖੀ, ਮੈਂ ਸਾਰੀ ਰਮਾਇਣ ਵਾਲਮੀਕਿ ਜੀ ਦੀ ਲਿਖੀ ਹੋਈ ਪੜ੍ਹੀ ਆ, ਅਤੇ ਵਾਲਮੀਕਿ ਜੀ ਖੁਦ ਕੇਸਾਂ ਧਾਰੀ ਨੇ, ਅਤੇ ਜਿਹੜੇ ਵੀਰ ਅੱਜ ਕਹਿੰਦੇ ਸੀ ਵਾਲਮੀਕਿ ਬਰਾਦਰੀ ਦੇ ਆ, ਕਿੰਨੇ ਕੁ ਵੀਰ ਨੇ ਜਿਨ੍ਹਾਂ ਨੇ ਕੇਸ ਰੱਖੇ ਹੋਏ? ਭਗਤ ਰਵਿਦਾਸ ਜੀ ਨੂੰ ਮੰਨਣ ਵਾਲੇ 15 ਭਗਤ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹਾਜ਼ਰ ਨਾਜ਼ਰ ਬੈਠੇ ਨੇ, 15 ਭਗਤ ਕੇਸਾਂ ਧਾਰੀ ਨੇ, ਕਿਸੇ ਵੀ ਭਗਤ ਸਾਹਿਬਾਨ ਨੇ ਕੇਸ ਨਹੀਂ ਕੱਟੇ, ਕਿਉਂਕਿ ਦਾਤ ਪਰਮਾਤਮਾ ਦੀ ਹੈ, ਅਤੇ ਜਿਹੜਾ ਬੰਦਾ ਪਰਮਾਤਮਾ ਨੂੰ ਮੰਨਦਾ ਉਹ ਕੇਸਾਂ ਦੀ ਵਿਅਵਧੀ ਨਹੀਂ ਕਰੇਗਾ। ਇਸ ਤੋਂ ਇਲਾਵਾ ਰਾਮ ਚੰਦਰ ਜੀ ਹੁਣੇ 4 ਭਰਾ ਨੇ, ਉਹਨਾਂ ਦੇ ਦਸ਼ਰਥ ਪਿਤਾ ਜੀ, ਉਹ ਵੀ ਕੇਸਾਂ ਧਾਰੀ ਨੇ, ਸਾਰੇ ਘਰ 'ਚ ਕਿਸੇ ਦੇ ਕੇਸ ਨਹੀਂ ਕੱਟੇ ਹੋਏ। ਹਿੰਦੂ ਧਰਮ ਕਿੱਥੋਂ ਤੁਰਦਾ? ਉਹ ਰਿਸ਼ੀਆਂ ਮੁਨੀਆਂ ਤੋਂ ਪ੍ਰਗਟ ਹੋਇਆ, ਹਿੰਦੂ ਧਰਮ ਦੀ ਸਾਖਾ ਤੁਰੀ ਹੈ, ਅਤੇ ਜਿੰਨੇ ਰਿਸ਼ੀ ਮੁਨੀ ਨੇ ਤੁਸੀਂ ਦੇਖੋਗੇ, ਕਦੇ ਪੁਰਾਤਨ ਸਮੇਂ 'ਚ ਰਮਾਇਣ ਦੇ ਵਿੱਚ ਵੀ ਦਿਖਾਇਆ ਜਾਂਦਾ, ਸਾਰੇ ਕੇਸਾਂ ਧਾਰੀ ਨੇ, ਕਿਸੇ ਨੇ ਕੇਸ ਨਹੀਂ ਕੱਟੇ, ਕਿਉਂਕਿ ਉਹ ਸਾਰੇ ਪਰਮਾਤਮਾ ਨੂੰ ਸਿਆਣਾ ਮੰਨਦੇ ਸੀ। ਇਕੱਲਾ ਕਹਿਣ ਨਾਲ ਨਹੀਂ ਹੁੰਦਾ, ਵੀ ਦਿਲੋਂ ਮੂੰਹ ਤੋਂ ਬੋਲਤਾ ਹਾਂਜੀ ਪਰਮਾਤਮਾ ਸਿਆਣਾ,
ਤੇ ਗੁਰੂ ਨਾਨਕ ਸਾਹਿਬ ਨੇ ਇੱਕ ਗੱਲ ਬੜੀ ਵਧੀਆ ਕਹੀ, ਕਹਿੰਦੇ ਗੱਲੀ ਅਸੀ ਚੰਗੀਆਂ ਚਾਰੀ ਬੁਰੀਆਂ। ਫਿਰ ਇਹ ਕੀ ਹੋਇਆ, ਮਤਲਬ ਇਹਦਾ ਅਰਥ ਤੁਸੀਂ ਆਪ ਕਰ ਲਓ ਵੀ ਮੂੰਹ ਤੋਂ ਮੈਂ ਰਾਮ ਰਾਮ ਤੇ ਬਗਲ ਦੀ ਸੁਰੀ ਵਾਲੀ ਗੱਲ ਹੋ ਗਈ, ਮੰਨਦੇ ਨਹੀਂ ਸੀ। ਇਸਲਾਮ ਧਰਮ ਦੀ ਮੈਂ ਗੱਲ ਕਰਾਂ, ਮੁਹੰਮਦ ਸਾਹਿਬ ਦੀ ਮੈਂ ਤਸਵੀਰ ਇੱਕ ਵਾਰ ਦੇਖੀ ਸੀ, ਮੁੜ ਕੇ ਨਹੀਂ ਮੈਂ ਦੇਖੀ ਅੱਜ ਤੱਕ, ਜੋ ਕੇਸਾ ਧਾਰੀ ਨੇ ਕੁਰਾਨ ਪੜ੍ਹਿਓ ਉੱਪਰ ਲਿਖਿਆ ਹੋਇਆ ਵੀ ਸੱਚਾ ਮੁਸਲਮਾਨ ਕੇਸਾਂ ਦੀ ਆਪਣੇ ਸਰੀਰ ਦੀ ਵਿਆਪਦੀ ਨਹੀਂ ਕਰੇਗਾ। ਅਤੇ ਹੁਣ ਤੁਸੀਂ ਦੱਸੋ ਵੀ ਇਸਲਾਮ ਧਰਮ ਫਿਰ ਝੂਠ ਕਹਿੰਦਾ? ਇਹਦਾ ਮਤਲਬ ਜੇ ਅਸੀਂ ਮੰਨਦੇ ਨਹੀਂ ਤਾਂ ਫਿਰ ਦੇ ਸਕਦੇ ਸੀ ਕੁਰਾਨ ਨੂੰ ਮੱਥਾ ਟੇਕੀਏ, ਮੁਹੰਮਦ ਸਾਹਿਬ ਦੀ ਗੱਲ ਨੂੰ ਕਹਿਣਿਆ ਮੰਨਦੇ ਹਾਂ, ਇਹਦਾ ਮਤਲਬ ਅਸੀਂ ਵੀ ਪਰਮਾਤਮਾ ਨੂੰ ਮੁਹੰਮਦ ਸਾਹਿਬ ਨੂੰ ਝੂਠਾ ਕਰਤਾ ਵੀ ਕੇਸਾਂ ਦੀ ਲੋੜ ਹੀ ਕੋਈ ਨਹੀਂ। ਕਿੰਨੇ ਕੁ ਮੁਸਲਮਾਨ ਨੇ ਜਿਹੜੇ ਅੱਜ ਕੇਸਾਧਾਰੀ ਨੇ? ਤੁਸੀਂ ਪੜ੍ਹ ਕੇ ਦੇਖੋ ਨਾ ਗ੍ਰੰਥਾਂ ਨੂੰ, ਬਾਈਬਲ ਪੜ੍ਹ ਲਓ। ਮੈਂ ਤਾਂ ਕਹਿੰਦਾ ਪੰਜਾਬੀ 'ਚ ਵੀ ਮਿਲਦੀ ਹੈ ਤੁਹਾਨੂੰ, ਹੋਰ ਭਾਸ਼ਾਵਾਂ ਔਖੀਆਂ ਲੱਗਦੀਆਂ ਸਾਨੂੰ ਨਹੀਂ, ਰਮਾਇਣ ਪੰਜਾਬੀ 'ਚ ਮਿਲਦੀ ਹੈ, ਮਹਾਂਭਾਰਤ ਪੰਜਾਬੀ 'ਚ ਮਿਲਦਾ, ਗੁਰੂ ਗ੍ਰੰਥ ਸਾਹਿਬ ਤਾਂ ਵੈਸੇ ਹੀ ਪੰਜਾਬੀ 'ਚ, ਗੁਰੂ ਨਾਨਕ ਸਾਹਿਬ ਨੇ ਕਿਰਪਾ ਕਰਕੇ ਤੁਹਾਡੇ 'ਤੇ ਲਿਖਿਆ ਵੀ ਤੁਹਾਡੀ ਮਾਂ ਬੋਲੀ 'ਚ ਲਿਖ ਦੇਣ। ਮੇਰੇ ਵੀਰ ਬੈਠੇ ਨੇ ਸਾਰੇ ਜਣੇ ਝਾਤੀ ਮਾਰ, ਜਿਨ੍ਹਾਂ ਘਰਾਂ ਦੇ ਵਿੱਚ ਨਸ਼ੇ ਵਰਤਾਏ ਜਾਂਦੇ ਨੇ ਜਾਂ ਸ਼ਰਾਬਾਂ ਪੀਤੀਆਂ ਜਾਂਦੀਆਂ, ਸਿਡਕਾਂ ਗੁਟਕਾ ਹੋਰ ਅਲਮ ਗਲਮ ਖਾਧਾ ਪੀਤਾ ਜਾਂਦਾ, ਅਤੇ ਉਹ ਵੀਰ ਸਾਰੇ ਦੱਸਣ ਵੀ ਕੀ ਅਸੀਂ ਪਰਮਾਤਮਾ ਨੂੰ ਸਿਆਣਾ ਮੰਨਦੇ? ਗੁਰੂ ਸਾਹਿਬ ਕਹਿੰਦੇ ਮਨ ਮੰਦਰ ਤਨ ਬੇਸ ਕਲੰਦਰ, ਘੱਟ ਹੀ ਤੀਰਥ ਨਾਵਾਂ। ਗੁਰੂ ਸਾਹਿਬ ਕਹਿੰਦੇ ਤੇਰਾ ਮਨ ਹੀ ਮੰਦਰ ਹੈ, ਤੇਰਾ ਹਿਰਦੇ ਗੁਰਦੁਆਰਾ ਗਾ, ਤੇਰਾ ਸਰੀਰ ਹੀ ਗੁਰਦੁਆਰਾ ਹੋ ਜੇ, ਇਹਦੇ ਵਿੱਚ ਵਾਧੂ ਚੀਜ਼ ਕੋਈ ਨਾ ਹੋਵੇ, ਨਾ ਨਸ਼ਾ ਹੋਵੇ, ਨਾ ਕੋਈ ਬੁਰੀ ਆਦਤ ਹੋਵੇ ਇਹਦੇ ਵਿੱਚ। ਅਤੇ ਫਿਰ ਇਹਦਾ ਭਾਵ ਅਸੀਂ ਕੀ ਹੋਇਆ, ਅਸੀਂ ਪਰਮਾਤਮਾ ਨੂੰ ਸਿਆਣਾ ਮੰਨਦੇ। ਅਤੇ ਜੇ ਮਤਲਬ ਸਾਰੀਆਂ ਬੁਰਾਈਆਂ ਸਾਡੇ ਦੇ, ਸ਼ਰਾਬ ਵੀ ਪੀਂਦੇ ਹਾਂ, ਵੋਟਾਂ ਵਾਲੇ ਦਿਨਾਂ 'ਚ ਲੋਕਾਂ ਨੂੰ ਸ਼ਰਾਬ ਵਰਤਾਉਣੇ ਵੀ ਹੈ, ਅਤੇ ਜਾਂ ਹੋਰ ਗੁਟਕੇ ਬੀੜੀਆਂ ਦੁਕਾਨਾਂ 'ਤੇ ਵੀ ਆਪਦੀਆਂ 'ਤੇ ਵੇਚਦੇ ਹਾਂ, ਅਤੇ ਇਹਦਾ ਮਤਲਬ ਇਹ ਹੋਇਆ ਵੀ ਅਸੀਂ ਦੂਜਿਆਂ ਦੇ ਘਰ ਉਜਾੜ ਕੇ ਅਤੇ ਪਰਮਾਤਮਾ ਨੂੰ ਸਿਆਣਾ ਸਮਝਦੇ ਪਏ ਹਾਂ, ਇਹ ਕਿਹੋ ਜਿਹੀ ਸਿਆਣਪ ਆ? ਤੁਸੀਂ ਆਪ ਆਪਣੇ ਅੰਦਰ ਝਾਤੀ ਮਾਰਿਓ। ਕੋਈ ਵੀ ਬੱਚਾ ਮਾਂ ਬਾਪ ਨੂੰ ਮੂਰਖ ਸਮਝ ਸਕਦਾ? ਮਾਂ ਬਾਪ ਮੂਰਖ ਨਹੀਂ ਹੁੰਦੇ, ਮਾਂ ਬਾਪ ਸਿਰਫ ਇਸ ਕਰਕੇ ਚੁੱਪ ਹੁੰਦੇ ਨੇ ਵੀ ਸਾਡਾ ਬੱਚਾ ਅੱਜ ਭਟ ਗਿਆ, ਸ਼ਾਇਦ ਕੱਲ੍ਹ ਨੂੰ ਰਸਤੇ 'ਤੇ ਆ ਜਾਏਗਾ। ਇਹ ਚੀਜ਼ਾਂ ਜੇ ਤੁਸੀਂ ਅੱਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਜਨਮ ਦਿਹਾੜਾ ਮਨਾਉਣਾ, ਚਾਹੇ ਹਿੰਦੂ ਵੀਰ ਹੈ, ਚਾਹੇ ਮੁਸਲਮਾਨ ਆ, ਚਾਹੇ ਸਾਡੇ ਸਿੱਖ ਭਰਾ ਭੈਣ ਜਿੰਨੇ ਬੈਠੇ ਹੋ, ਆਪਣੇ ਹਿਰਦੇ ਧਾਰਨ ਕਰਕੇ ਜਾਇਓ ਵੀ ਜੇ ਪਰਮਾਤਮਾ ਸਿਆਣਾ ਤਾਂ ਸਿਆਣੇ ਬਣਨ ਦੀ ਕੋਸ਼ਿਸ਼ ਕਰਿਓ, ਅਤੇ ਜੇ ਤੁਹਾਨੂੰ ਲੱਗੇ ਵੀ ਪਰਮਾਤਮਾ ਤਾਂ ਹਮੇਸ਼ਾ ਸਿਆਣਾ ਹੈ, ਸਿਆਣਾ ਰਹੇਗਾ, ਪਰ ਕਦੇ ਦੇਖੋ ਵੀ ਮੂਰਖ ਪਰਮਾਤਮਾ ਨੂੰ ਨਹੀਂ, ਤੁਸੀਂ ਆਪ ਬਣੇ ਹੋਏ ਹੋ। ਕੋਈ ਵੀ ਬੰਦਾ ਦੂਸਰੇ ਨੂੰ ਮੂਰਖ ਬਣਾਉਂਦਾ, ਉਹਨੂੰ ਪਤਾ ਲੱਗ ਜਾਂਦਾ ਵੀ ਸਾਨੂੰ ਮੂਰਖ ਬਣਾਉਂਦਾ, ਮੂਰਖ ਹੁੰਦਾ ਨਹੀਂ ਕਦੇ ਕੋਈ। ਅਸੀਂ ਪਰਮਾਤਮਾ ਨੂੰ ਮੂਰਖ ਸਮਝਦੇ ਹਾਂ, ਅਸੀਂ ਹਿਰਦੇ ਨਾਲ ਜੇ ਸੱਚੇ ਦਿਲੋਂ ਪ੍ਰੇਮ ਕਰਦੇ ਹਾਂ ਉਸ ਪਰਮਾਤਮਾ ਨੇ ਜਿਹਨੇ ਸਾਨੂੰ ਜਨਮ ਦਿੱਤਾ, ਕੋਠੀ ਜ਼ਮੀਨ ਜਾਇਦਾਦ ਹਰ ਕੁਛ ਬਿਨਾਂ ਮੰਗਿਆ ਸਭ ਕੁਛ ਦੇ ਰਿਹਾ, ਇਹਦਾ ਭਾਵ ਇਹ ਹੈ ਵੀ ਜੇ ਅਸੀਂ ਮੰਨਦੇ ਹਾਂ ਤਾਂ ਸਾਨੂੰ ਆਪਣੇ ਮਨ ਨੂੰ ਵੀ ਇਹਦੇ ਨਾਲ ਜੋੜਨਾ ਚਾਹੀਦਾ। ਮੈਂ ਚਾਹੇ ਜ਼ਿਆਦਾ ਸਮਾਂ ਲੈ ਗਿਆ, ਮੇਰਾ ਅਗਲਾ ਸਵਾਲ ਹੈ ਜੀ, ਪਾਈਏ ਜੀ ਅਗਲਾ ਸਵਾਲ ਆਪਾਂ ਬੱਚੋ। ਮੇਰਾ ਅਗਲਾ ਸਵਾਲ ਹੈ, ਜਿਸ ਮੁਸਲਮਾਨ ਦੀ ਬੱਚੀ ਨੂੰ ਸਮੇਂ ਦੇ ਮੁਗਲ ਹਕੂਮਤ ਦੇ ਜਿਹੜੇ ਚੌਧਰੀ ਨੇ, ਰਾਜੇ ਨੇ, ਮਤਲਬ ਲੀਡਰ ਲੋਕ ਨੇ, ਉਹ ਚੁੱਕ ਕੇ ਲੈ ਜਾਂਦੇ ਆ ਅਤੇ ਉਸ ਬੱਚੀ ਨੂੰ ਛਡਾ ਕੇ ਗੁਰੂ ਦੇ ਸਿੱਖ ਲਿਆਉਂਦੇ ਨੇ, ਅਤੇ ਉਸ ਬੱਚੀ ਦਾ ਨਾਂ ਦੱਸਣਾ। ਇਹ ਭੈਣਾਂ ਨੂੰ ਆ, ਛੋਟੀਆਂ ਬੱਚੀਆਂ ਨੇ, ਆ ਜਾਓ ਬੇਟਾ ਤੁਸੀਂ ਆ ਜਾਓ। ਸਭ ਤੋਂ ਪਹਿਲਾਂ ਬੇਟਾ ਫਤਿਹ ਬੁਲਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਦਾ ਨਾਮ ਸਲਮਾ ਸੀ। ਸਾਰੇ ਜਾਣੇ ਜੋਰ ਨਾਲ ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੈਠੋ ਬੇਟਾ, ਤੁਹਾਨੂੰ ਬਾਅਦ ਦੇ ਵਿੱਚ ਇਨਾਮ ਦੇਣੇ, ਇੱਥੇ ਬੈਠ ਜਾਓ। ਕਿ ਬੇਟੀ ਜਿਹੜੀ ਸਦਾ ਕੇ ਲਿਆਏ ਸੀ ਗੁਰੂ ਦੇ ਸਿੱਖ, ਗੁਰੂ ਦੇ ਪਿਆਰੇ, ਉਹ ਬੇਟੀ ਦਾ ਨਾਂ ਸੀ ਸਲਮਾ। ਹੁਣ ਕਈ ਲੋਕ ਅੱਜ ਵੀ ਤੁਸੀਂ ਦੇਖੋ ਤਕਰੀਬਨ ਬਾਜ਼ਾਰ ਦੇ ਵਿੱਚ ਜਾਂ ਕਿਤੇ ਹੋਰ, ਉਹਨਾਂ ਜਾਂ ਲੀਡਰ ਲੋਕ ਸਾਡੇ ਕਹਿੰਦੇ ਨੇ ਜਿਹੜੀ ਸਿੱਖਾਂ ਦੀ ਸੀ ਮੁਸਲਮਾਨਾਂ ਨਾਲ ਲੜਾਈ ਸੀ, ਇੱਕ ਚੀਜ਼ ਨੂੰ ਧਿਆਨ ਨਾਲ ਸੁਣ ਲਿਓ ਅੱਜ। ਗੁਰੂ ਨਾਨਕ ਦੇ ਘਰ ਦੀ ਨਾ ਮੁਸਲਮਾਨਾਂ ਨਾਲ ਲੜਾਈ ਸੀ, ਨਾ ਹਿੰਦੂਆਂ ਨਾਲ, ਅਤੇ ਨਾ ਈਸਾਈਆਂ ਨਾਲ, ਕਿਸੇ ਧਰਮ ਨਾਲ ਲੜਾਈ ਨਹੀਂ ਸੀ ਗੁਰੂ ਨਾਨਕ ਸਾਹਿਬ ਦੀ। ਹੁਣ ਤੁਸੀਂ ਕਹੋਗੇ ਲੜਾਈ ਫਿਰ ਕਿਹਦੇ ਨਾਲ ਸੀ? ਗੁਰੂ ਨਾਨਕ ਸਾਹਿਬ ਦੀ ਲੜਾਈ ਸੀ, ਗੁਰੂ ਸਾਹਿਬ ਦੇ ਬੱਗਾ ਬੱਗੇ ਕੱਪੜੇ ਮੈਲੇ ਚਿੱਤ ਕਠੋਰ ਜੀਓ। ਪਹਿਲੀ ਲੜਾਈ ਗੁਰੂ ਨਾਨਕ ਦੀ ਸੀ, ਜਿਹੜੇ ਧਰਮ ਦੇ ਨਾਂ 'ਤੇ ਝੂਠ ਬੋਲਦੇ ਨੇ ਅਤੇ ਧਰਮ ਦੇ ਨਾਂ 'ਤੇ ਦੁਕਾਨਦਾਰੀ ਕਰਦੇ ਨੇ। ਉਸਨੂੰ ਮੈਂ ਪਹਿਲਾਂ ਦੱਸਦਾ ਕਿਉਂ, ਅੱਜ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ, ਮੇਰੀ ਗੱਲ ਦਾ ਚਾਹੇ ਕਿਸੇ ਨੂੰ ਬੁਰਾ, ਧਰਮੀ ਲੋਕ ਨੇ ਜਿਨ੍ਹਾਂ ਦੇ ਉੱਪਰ ਕਿਸੇ 'ਤੇ ਕਸ਼ ਦਾ ਕੇਸ ਪਿਆ, ਕਿਸੇ 'ਤੇ ਕਤਲ ਦਾ ਪਿਆ, ਕਿਸੇ 'ਤੇ ਕਾਇਦ ਆ, ਅਤੇ ਜੇ ਧਰਮੀ ਲੋਕ ਨੇ ਉਹਨਾਂ ਨੇ ਜ਼ਮੀਨ ਜਾਇਦਾਦਾਂ ਇੰਨੀਆਂ ਇਕੱਠੀਆਂ ਕਰ ਲਈਆਂ ਕਿ ਅੱਜ ਦੇ ਜਿਹੜੇ ਲੀਡਰ ਨੇ ਉਹ ਵੀ ਫੇਲ ਕਰਤੇ, ਉਹਨਾਂ ਨੇ ਇੰਨੀ ਜ਼ਮੀਨ ਜਾਇਦਾਦ ਇਕੱਠੀ ਕਰ ਲਈ। ਆਪਾਂ ਸਾਰੇ ਲੋਕ ਇਹੀ ਕਹਿੰਦੇ ਨਾ, ਜਿੰਨੇ ਧਰਮੀ ਆ ਵੀ ਭਾਈ, ਜਦੋਂ ਬੰਦਾ ਮਰਦਾ
ਉਹਦੇ ਜਿਹੜੇ ਖੱਪਣ ਪਾਉਣੇ ਉਹਦੇ ਜੇਬ ਨਹੀਂ ਹੁੰਦੀ, ਨਾਲ ਤਾਂ ਨਹੀਂ ਲਿਜਾ ਸਕਦਾ, ਜਿਹੜੀ ਜ਼ਮੀਨ ਹੈ ਇੱਥੇ ਹੀ ਰਹਿ ਜਾਂਦੀ ਹੈ, ਜਿੰਨਾ ਪੈਸਾ ਹੈ ਸਾਰਾ ਇੱਥੇ ਰਹਿ ਜਾਣਾ, ਇੱਥੇ ਤਾਂ ਕੱਪੜਾ ਲੀੜਾ ਕੁਝ ਵੀ ਨਾਲ ਨਹੀਂ ਲਿਜਾ ਸਕਦਾ। ਇੱਕ ਮੈਂ ਤੁਹਾਨੂੰ ਹੋਰ ਨਾਲ ਗੱਲ ਸੁਣਾ ਦਿਆਂ, ਗੁਰੂ ਨਾਨਕ ਸਾਹਿਬ ਨੂੰ ਇੱਕ ਰਾਜਾ ਮਿਲਿਆ, ਉਹ ਕਹਿਣ ਲੱਗਾ ਜੀ ਤੁਹਾਨੂੰ ਕੀ ਲੱਗਦਾ ਮਰਨ ਤੋਂ ਬਾਅਦ ਕੀ ਹੁੰਦਾ? ਗੁਰੂ ਨਾਨਕ ਸਾਹਿਬ ਕਹਿਣ ਲੱਗੇ ਤੂੰ ਇੰਨਾ ਕੁਛ ਇਕੱਠਾ ਕੀਤਾ ਨਾਲ ਤੇਰੇ ਗਰੀਬ ਭੁੱਖੇ ਮਰਦੇ ਪਏ, ਤੂੰ ਇਹਨਾਂ ਦੀ ਲੋੜਾਂ ਪੂਰੀਆਂ ਕਰਦੇ, ਤੇਰਾ ਭਲਾ ਹੋ ਜਾਏਗਾ। ਕਹਿਣ ਲੱਗਾ ਜੀ ਮੈਂ ਸਾਰਾ ਕੁਝ ਮੇਰੇ ਹੀ ਇਹ, ਅਤੇ ਮੇਰੇ ਤੋਂ ਬਾਅਦ ਮੇਰੇ ਬੱਚਿਆਂ ਦਾ ਹੋਵੇਗਾ, ਅਤੇ ਸਾਰਾ ਮੈਂ ਅਤੇ ਕਬਜ਼ਾ ਮੇਰਾ ਪੂਰਾ। ਅਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਚੱਲ ਤੂੰ ਇੱਦਾਂ ਕਰ, ਤੂੰ ਇੱਕ ਸੂਈ ਰੱਖ ਲਾ ਆਪਦੇ ਕੋਲ, ਤੇਰੇ ਮਰਨ ਤੋਂ ਬਾਅਦ ਦਰਗਾਹ ਸਾਨੂੰ ਦੇ ਦੀ। ਕਹਿਣ ਲੱਗੇ ਜੀ ਉੱਥੇ ਮੈਂ ਨਾਲ ਲਿਜਾਈ ਨਹੀਂ ਸਕਦਾ, ਕਿਉਂਕਿ ਮੇਰਾ ਤਾਂ ਸੰਸਕਾਰ ਕਰ ਦੇਣਾ, ਮੈਂ ਅੱਗੇ ਸੜ ਜਾਣਾ, ਅਤੇ ਸੂਈ ਮੈਂ ਕਿਵੇਂ ਲੈ ਜਾਵਾਂਗਾ? ਅਤੇ ਗੁਰੂ ਨਾਨਕ ਸਾਹਿਬ ਕਹਿੰਦੇ ਫਿਰ ਇਹੀ ਅਹੰਕਾਰ ਨੂੰ ਛੱਡ ਕੇ ਤੂੰ ਮਨੁੱਖਤਾ ਵੱਲ ਦੇਖ, ਵੀ ਜਿਹੜੇ ਲੋਕ ਗਰੀਬ ਨੇ, ਜਿਹੜੇ ਲਤਾੜੇ ਹੋਏ ਨੇ, ਜਿਹਨਾਂ ਨੂੰ ਅੱਜ ਬੱਚਿਆਂ ਨੂੰ ਪੜ੍ਹਾਈ ਦੀ ਲੋੜ ਹੈ, ਕਿਹਨਾਂ ਨੂੰ ਕੱਪੜਿਆਂ ਦੀ ਲੋੜ ਹੈ, ਅਤੇ ਉਹਨਾਂ ਵੱਲ ਝਾਕ ਕੇ ਦੇਖ, ਉਹਨਾਂ ਨੂੰ ਆਪਣੇ ਬਰਾਬਰ ਲੈ ਕੇ ਖੜਾ ਕਰ ਲਾ, ਅਤੇ ਰੱਬ ਦੇ ਤੋਂ ਖੁਸ਼ ਹੋਵੇਗਾ। ਗੁਰੂ ਸਾਹਿਬ ਨੇ ਅਕਲੀ ਸਾਹਿਬ ਸੇਵੀਆ ਅਕਲੀ ਕੀਚਾ ਦਾਨ, ਵੀ ਬਿਨਾਂ ਅਕਲ ਤੋਂ ਪਰਮਾਤਮਾ ਦਾ ਨਾਮ ਜਪਿਆ ਵੀ ਵਿਅਰਥ ਹੈ, ਅਤੇ ਬਿਨਾਂ ਅਕਲ ਤੋਂ ਦਾਨ ਕੀਤਾ ਵੀ ਵਿਅਰਥ ਹੈ, ਜਿੰਨਾ ਮਰਜ਼ੀ ਕਰੀਏ। ਹੁਣ ਮੈਂ ਜਿਹੜੀ ਗੱਲ ਕਰਦਾ ਸੀ ਇਸਲਾਮ ਧਰਮ ਨਾਲ, ਗੁਰੂ ਗੋਬਿੰਦ ਸਿੰਘ ਜੀ ਤੁਸੀਂ ਜਨਮ ਦਿਹਾੜਾ ਮਨਾ ਰਹੇ ਹੋ, ਗੁਰੂ ਕਲਗੀਧਰ ਪਾਤਸ਼ਾਹ ਦੀ ਜਿੱਥੇ ਔਰੰਗਜ਼ੇਬ ਨਾਲ ਲੜਾਈ ਹੈ, ਪਹਾੜੀ ਰਾਜਿਆਂ ਨਾਲ ਲੜਾਈ ਹੈ, ਉੱਥੇ ਮੁਸਲਮਾਨ ਦੇ ਨਾਲ ਗੁਰੂ ਨਾਨਕ ਸਾਹਿਬ ਦੇ ਗਣੀ ਖਾਂ, ਨਵੀ ਖਾਂ, ਪੀਰ ਬੁੱਧੂ ਸਾਹਿਬ 700 ਮਰੀਦ ਲੈ ਕੇ, ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਜਿਹੜੇ ਸੀ ਮੁਸਲਮਾਨ, ਉਹ ਗੁਰੂ ਨਾਨਕ ਸਾਹਿਬ ਦੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਲੜੇ ਵੀ ਨੇ ਜੰਗ ਦੇ ਵਿੱਚ, ਇਹ ਨਹੀਂ ਵੀ ਨਾਲ ਨਹੀਂ ਤੁਰੇ। ਇਸ ਤੋਂ ਇਲਾਵਾ ਇਹ ਵੀ ਨਹੀਂ ਵੀ ਹਿੰਦੂਆਂ ਦੇ ਖਿਲਾਫ ਸੀ, ਹਿੰਦੂ ਵੀਰਾਂ ਨੇ ਵੀ ਬਹੁਤ ਵੱਧ ਚੜ੍ਹ ਕੇ ਗੁਰੂ ਕਲੰਗ, ਜਿਹੜੇ ਸੱਚੇ ਸੀ ਦਿਲੋਂ, ਬਾਬਾ ਫਰੀਦ ਜੀ ਇੱਕ ਗੱਲ ਕਰਦੇ ਫਰੀਦ ਦਾ, ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਮਨ ਹੋਰ ਮੁੱਖ ਹੋਰ ਸੇ ਕਾਢੇ ਕੱਚਿਆ। ਅਤੇ ਸੱਚਾ ਜਿਹੜਾ ਬੰਦਾ ਹੋਵੇਗਾ, ਚਾਹੇ ਉਹ ਹਿੰਦੂ ਵੀ, ਉਸਦੇ ਨਹੀਂ ਵੀ ਹਿੰਦੂ ਸੱਚਾ ਨਹੀਂ ਹੋਵੇਗਾ, ਮੁਸਲਮਾਨ ਵੀ ਸੱਚਾ ਹੋ ਸਕਦਾ, ਅਤੇ ਗੁਰੂ ਦੇ ਸਿੱਖ ਨੂੰ ਤਾਂ ਪਹਿਲਾਂ ਹੀ ਹਦਾਇਤ ਆ ਵੀ ਤੂੰ ਬਣਨਾ ਹੀ ਸੱਚਾ। ਹੁਣ ਧੀਆਂ ਭੈਣਾਂ ਦੀ ਜਿਹੜੀ ਗੱਲ ਕਰਦੇ ਹਾਂ, ਗੁਰੂ ਭਾਈ ਤਾਰੂ ਸਿੰਘ ਜੀ ਨੂੰ ਗੁਰੂ ਬਾਣੀ ਦਾ ਸਿਧਾਂਤ ਯਾਦ ਹੈ, ਗੁਰਬਾਣੀ ਦਾ ਉਹਨੂੰ ਸਿਧਾਂਤ, ਉਹਨੂੰ ਰਹਿਤ ਮਰਿਆਦਾ ਯਾਦ ਹੈ, ਧੀਆਂ ਭੈਣਾਂ ਦੀ ਰੱਖਿਆ ਕਰਨੀ ਹੈ ਸਿੱਖ ਦਾ ਪਹਿਲਾ ਫਰਜ਼ ਹੈ। ਅਤੇ ਉਹਨੇ ਮੁਸਲਮਾਨ ਨੇ ਆ ਕੇ ਫਰਿਆਦ ਕੀਤੀ, ਕਹਿਣ ਲੱਗਾ ਮੇਰੀ ਬੇਟੀ ਨੂੰ ਸਮੇਂ ਦੀ ਮੁਗਲ ਹਕੂਮਤ ਚੁੱਕ ਕੇ ਲੈ ਗਈ, ਉਹਨੂੰ ਤੁਹਾਡਾ, ਮੈਂ ਤੁਹਾਡੇ ਹਰੇਕ ਕੋਲ ਜਾਇਆ, ਮੇਰੀ ਕਿਸੇ ਨੇ ਨਹੀਂ ਸੁਣੀ, ਅਤੇ ਤੁਹਾਡੇ ਕੋਲ ਫਰਿਆਦ ਕਰਦਾ, ਤੁਸੀਂ ਗੁਰੂ ਨਾਨਕ ਦੇ ਸਿੱਖ ਹੋ, ਕਲਗੀਧਰ ਪਾਤਸ਼ਾਹ ਦੇ ਸਿੱਖ ਹੋ, ਅਤੇ ਤੁਸੀਂ ਸਾਡੀ ਬਾਂਹ ਫੜੋ। ਅਤੇ ਭਾਈ ਤਾਰੂ ਸਿੰਘ ਜੀ ਦੀ ਖੋਪੜੀ ਲੈਣ ਦਾ ਕਾਰਨ ਵੱਡਾ ਇਹੀ ਸੀ, ਕਿਉਂਕਿ ਉਹਨੇ ਮੁਗਲ ਹਕੂਮਤ ਨਾਲ ਸਿੱਧੀ ਟੱਕਰ ਲਈ। ਜੇ ਅੱਜ ਵੀ ਸਾਡੇ 'ਤੇ ਇਹ ਨਾ ਭੁੱਲ ਜਾਓ ਵੀ ਅੱਜ ਵੀ ਲੀਡਰ ਹਟ ਗਏ ਨੇ, ਅੱਜ ਵੀ ਸਾਡੇ, ਤੁਸੀਂ ਦੇਖ ਲਓ ਦੇਸ਼ ਦੀ ਸੇਵਾ ਦੇ ਨਾਂ 'ਤੇ ਲੀਡਰ ਕਰੋੜਪਤੀ ਹੋ ਰਹੇ ਨੇ, ਤੁਸੀਂ ਵੋਟਾਂ ਪਾਉਣ ਵਾਲੇ ਇੱਕ ਸ਼ਰਾਬ ਦੀ ਬੋਤਲ ਲੈ ਕੇ ਵੋਟ ਪਾ ਦਿੰਦੇ ਹੋ, ਅਤੇ ਉਹ ਵੋਟ ਤੁਹਾਡੀ 5 ਸਾਲ ਲਈ ਹੈ, ਅਤੇ ਉਹਦੇ ਵਿੱਚ ਸੱਚ ਨਹੀਂ ਹੈਗਾ, ਜਿੰਨਾ ਤੁਸੀਂ ਮਰਜ਼ੀ ਜ਼ੋਰ ਲਾ ਲਓ ਬੇਸ਼ੱਕ ਦੀ। ਇਹ ਗੱਲ ਕਿਸੇ ਨੂੰ ਮੇਰੀ ਬੁਰੀ ਲੱਗੇ ਵੀ ਮੈਂ ਲੀਡਰਾਂ ਪ੍ਰਤਾਏ ਕਹਿਣਾ, ਕਿਉਂਕਿ ਲੀਡਰ ਸਾਡੇ ਕਰੋੜਪਤੀ ਹੋ ਗਏ, 10-10, 20-20 ਗੱਡੀਆਂ ਲੈ ਕੇ ਤੁਰਦੇ ਆ, ਉਹ ਸਾਰਾ ਭਰਦਾ ਟੈਕਸਾਂ ਰਾਹੀਂ ਦਿੱਤਾ ਪੈਸਾ, ਉਹ ਐਸ਼ ਕਰਦੇ ਪਏ ਆ, ਅਤੇ ਤੁਸੀਂ ਅੱਜ ਫਿਰ ਤੜਫਦੇ ਪਏ ਹੋ ਇੱਥੇ। ਗੁਰੂ ਕਲਗੀਧਰ ਪਾਤਸ਼ਾਹ ਨੇ ਇਸੇ ਲਈ ਕਿਹਾ ਸੀਗਾ ਵੀ ਜੇ ਤੁਹਾਡੇ ਅੰਦਰ ਮਾੜੀ ਮੋਟੀ ਵੀ ਅਣਖ ਹੈ ਤਾਂ ਸੱਚ 'ਤੇ ਪਹਿਰਾ ਦੇਣਾ ਅੱਜ ਤੋਂ ਸ਼ੁਰੂ ਕਰ ਦਿਓ। ਸਦੀਆਂ ਤੋਂ ਗੁਲਾਮ ਹੋਈ ਜ਼ਮੀਰ, ਸਦੀਆਂ ਤੋਂ ਮਨੁੱਖਤਾ ਦੇ ਵਿੱਚ ਮਰਿਆ ਹੋਇਆ ਪਣ ਜਿਹੜਾ ਸੀ ਉਹ ਜਿਉਂਦਾ ਕਿਹਨੇ ਕੀਤਾ? ਕਲਗੀਧਰ ਪਾਤਸ਼ਾਹ ਨੇ, ਕਿਉਂਕਿ ਮਨੁੱਖਾਂ ਨੂੰ ਕਿਹਾ ਵੀ ਤੁਹਾਡੀ ਸੱਚ ਦੀ, ਤੁਹਾਡੇ ਹੱਕਾਂ ਦੀ ਖਾਤਰ ਵਲਾਜ਼ ਜਿਹੜੀ ਆਵਾਜ਼ ਸੀ ਉਹ ਬੁਲੰਦ ਕੀਤੀ, ਤੁਹਾਡੇ ਅੰਦਰ ਇੱਕ ਐਸਾ ਵੀ, ਜਿਹੜੇ ਲੋਕ ਕਹਿੰਦੇ ਸੀ ਵੀ ਨਹੀਂ ਅਸੀਂ ਸਿਰ ਝੁਕਾ ਕੇ ਤੁਰਾਂਗੇ, ਜਿਹੜੇ ਕਦੇ ਘੋੜੇ 'ਤੇ ਜਨ ਨਹੀਂ ਸੀ ਜਾ ਸਕਦੇ, ਜਿਹੜੇ ਦੇ ਘਰੇ ਕਦੇ ਬੈਂਡ ਵਾਜਾ ਨਹੀਂ ਸੀ ਵੱਜ ਸਕਦਾ, ਔਰੰਗਜ਼ੇਬ ਦਾ ਹੁਕਮ ਸੀ ਵੀ ਕਿਸੇ ਦੇ ਕੋਈ ਬਰਾਤ ਘੋੜੇ 'ਤੇ ਨਹੀਂ ਜਾਵੇਗੀ, ਕੋਈ ਬੰਦਾ ਬੈਂਡ ਵਾਜਾ ਨਹੀਂ ਵਜਾਵੇਗਾ, ਕਿਸੇ ਦੇ ਘਰ ਖੁਸ਼ੀਆਂ ਕਿਹੜੇ ਨਹੀਂ ਹੋਣਗੇ ਉੱਚੀ। ਅਤੇ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ ਵੀ ਮੇਰਾ ਗੁਰੂ ਦਾ ਸਿੱਖ ਜਿਹੜਾ ਹੋਵੇਗਾ ਉਹ ਹਰੇਕ ਘੋੜੇ 'ਤੇ ਚੜ੍ਹ ਕੇ ਜਾਵੇਗਾ, ਬਾਣੇ ਪਾ ਕੇ ਤਲਵਾਰਾਂ ਸਜਾ ਕੇ ਬਾਦਸ਼ਾਹ ਨੂੰ ਰਹਿਣਾ ਸਿੱਖੇ। ਬੋਲੇ ਹੁਣ ਜਿਹੜੇ ਰਾਜੇ ਮਹਾਰਾਜੇ ਸਮੇਂ ਦੇ, ਉਸ ਸਮੇਂ ਦੇ ਲੀਡਰ ਸੀ, ਚਾਹੇ ਉਹ ਮੁਗਲ ਸੀ, ਉਹ ਧੀਆਂ ਭੈਣਾਂ ਨੂੰ ਚੁੱਕ ਕੇ ਲੈ ਜਾਂਦੇ, ਅਤੇ ਗੁਰੂ ਦੇ ਸਿੱਖ ਆਪਣੀ ਜਾਨ ਦੀ ਬਾਜ਼ੀ ਲਾ ਕੇ ਭੈਣਾਂ ਦੀ ਰਾਖੀ ਕਰਦੇ ਸੀ, ਚਾਹੇ ਉਹ ਭੈਣ ਹਿੰਦੂ ਦੀ ਸੀ, ਚਾਹੇ ਭੈਣ ਸਿੱਖ ਦੀ ਸੀ, ਚਾਹੇ ਭੈਣ ਕਿਸੇ ਮੁਸਲਮਾਨ ਦੀ ਸੀ, ਅਤੇ ਗੁਰੂ ਦਾ ਸਿੱਖ ਪਰਵਾਹ ਨਹੀਂ ਸੀ ਕਰਦਾ, ਧੀਆਂ ਭੈਣਾਂ ਦੀ ਖਾਤਰ ਆਪਣਾ ਜੀਵਨ ਬਲੀਦਾਨ ਦੇ ਦਿੰਦਾ ਸੀ। ਇਹ ਤੁਸੀਂ ਮੂਵੀ ਰਾਹੀਂ ਵੀ ਦੇਖ ਕੇ, ਸਿਰਫ ਇਕੱਲਾ ਇਹ ਨਹੀਂ, ਅੱਜ ਜ਼ਿਆਦਾਤਰ ਜਿਹੜੇ ਲੋਕ ਨੇ ਉਹਨਾਂ ਨੇ ਇਤਿਹਾਸ ਨਹੀਂ ਪੜ੍ਹੇ ਹੁੰਦੇ।
मेरी एक गल मैं तुहानू कहां, मेरी अर्ज है, मैं ये ना हो किसी के मन च बुरा जाए। एक मेरी पंडित वीर ना बहस हो गई, मैं उन्होंने आख्या जी तुम रामायण पढ़ी सारी, कहता नहीं। मैं क्या जी रामचंद्र जी की मृत्यु किदा हुई, वाल्मीकि जी ने किमें लिखा वो दस दो, उन्होंने और नहीं दस पाया वो। मैं क्या जी मेरी गल का बुरा ना मना, तुम अपना इतिहास नहीं पढ़िया तो साढ़े फिर सिख इतिहास में तुम कदों पढ़ोगे। गुरु तेग बहादुर जी ने गल पहली बार औरंगजेब को ललकार के कही, तुम सारे ने देखा होना गुरु तेग बहादुर का चांदनी चौंक शीस लैना। उन्हें कहा कि औरंगजेब ने मैं सवा मन जनेऊ ला के रोटी खावगा। तो गुरु तेग बहादुर जी को जो कश्मीरी पंडित दुखी होकर आए तो गुरु तेग बहादुर एक गल का मसला रखता, कह लगा सारे जाने जाके कह दो औरंगजेब को भी जे कला तेग मल, गुरु तेग बहादुर जी ना तेगा मल से पहला, भी जे कल्ले ही हो मुसलमान बन जाए असी सारे हिंदू मुसलमान बन जाएंगे, तुम उन्होंने बना लो। तो गुरु तेग बहादुर ने औरंगजेब को कहा ललकार के, किसी तो धर्म धक्के सौंपना तो मैं इसके हक में नहीं, चाहे मैं हिंदू धर्म के खिलाफ हाँ, उन्होंने मैं मूर्ति पूजा के खिलाफ हाँ, पर मैं इस चीज़ के हक में भी नहीं, किसी धक्के कोई धर्म ठोकया जाए। हुण जिन्ने वीर आप इत्थे बैठे हैं, शायद मेरे विच कोई हिंदू वीर भी सुनदा होवे मां होवे, तुसीं आप दसो भी किन्ने क हिंदू वीर ने जिन्हां ने गुरु तेग बहादुर की सिक्ख्या धारण कर ली, क्योंकि उन्होंने तुहाडे धर्म नूं बचाउण की खातर अपना शीश दिता, क्योंकि वह चाहते सी मैं सब का भला। आपां सवारे अरदास करदे हां गुरु का सिख सवेरे अमृत वेले, सही प्यारे मेल जिन्ना मिलिया तेरा नाम चेतावे, नानक नाम चढ़दी कला तेरे भाणे सरबत दा पदर। हुण सरबत दे भले विच ना हिंदू देखा जांदा उहदा धर्म, ना इस्लाम देखा जांदा, ना ईसाई देखा जांदा, उत्थे सच दी गल कीती जांदी है ते हरेक दी मदद बांह फड़ी जांदी। चलो मेरा अगला सवाल है जी, बिल्कुल सौखा। गुरु कलगीधर पातशाह दा आपां दिहाड़ा मना रहे हां, उहदा सन दसना वी किहड़े सन दे विच गुरु कलगीधर पातशाह दा आगमन पुरब होया सी, क्योंकि अज आपां सारे उसे दी जात दे विच एकत्र होए हां। चलो बोलो। वाहेगुरु जी का खालसा वाहेगुरु जी की फतेह। उन्होंने जन्म 1666 को हुआ। बेटा तो मैंने दस भी इंग्लैंड तो आया जा किसी और देश से आया। पंजाबी दस बोलते मेरे को तो पंजाबी नहीं आती। 1600 बच्चे ने बिल्कुल सही कह के गल दा, मेरी तो बुरा ना मनाज ना, शायद साढ़े स्कूलों का माहौल हो गया, सानू ना दो पासे तो लुटना शुरू कर दिता। वाहिगुरु जी का खालसा वाहिगुरु जी की फतेह। गुरु कलगीधर पातशाह का 1666 दे विच गुरपुरब पटना साहब की धरती से जे कितें जाओ दर्शन करो भागा वाले, जिते गुरु कलगीधर पातशाह ने छोटी उम्र के बड़े ही चोज, क्योंकि कई बच्चों के कुदरती गुण होंगे ने तो जन्म तो ही पता लग जाता भी बच्चे का सुभा बैठना उठना उदियां गल्लां करनियां। तो जो गुरु नानक साहब तो बाबा बुढ़ा जी पहली बार मिले ना, तो बाबा बुढ़ा जी मझां चारदे सी आम तकरीबन पिंडां दे विच, देखो ना पुराने समय बच्चे नूं एक नूं भेज देना जा मझां चरा के लै गया। तो बाबा बुढ़ा जी जो दुपहर का समा सी, गुरु नानक साहब तो मरदाना जी गए तो कहन लगे, उन्हां दा सुभाव बड़ा नरम सी, उह कहन लगे जी तुसीं बैठो तो तुहानूं असीं दुध छकाउणे। तो लकड़ा तोड़ के ला रहे से, गुरु नानक साहब ने पूछा भी बड़ा तू ये छोटिया छोटिया लकड़ा ला रहे अग ते, तो बाबा बुढ़ा जी अगो पता की बोल दिया, कहन लगे जी पता नहीं अग सब तो पहला छोटिया लकड़ा नू लगती है बड़िया नू नहीं लगती। तो गुरु नानक साहब बड़े बराग चाहे कहन लगे बुढ़िया तू बड़िया गल्लां जिहड़ियां करदा ना ये बुढ़े वाली करदा, पर कई बार बच्चे नहीं कहते बच्चे घर गल्लां करते हैं, तो कई बार गल जिवें छोटा जिहा बच्चा तो गल बहुत वड्डी कर जांदा, माँ बाप भी हैरान हो जाते हैं भी आह बच्चे ने आप गल दसी तो है नहीं जी कदे, तो सुना गया सियाणियां वाली गल कर गया भाव, क्योंकि गुण जिहड़े चंगे ने सानू ये सारिया गल्लां बच्चों के विच, ते तुसीं पंजाब दे विच रहण वाले हो ते सानू सब तो पहला जिहड़ी साडी माँ बोली है पंजाबी है ते सानू पंजाबी बोलनी चाहीदी, क्योंकि ये नहीं भी किसी एक दी भाषा है पंजाबी, वो गल वाख है भी कोई किसी ने नफरत करता करके कह दे वैसे सारे की साड़ी माँ बोली है, तुसी माँ की गोद पंजाबी सीखते हो। पर स्कूल वाले अज की करते पे ने ये जी 1500 रुपया एक बच्चे की महीने की फीस है, 20-35-40 हज़ार रुपया एडमिशन है, स्कूल चो ही वर्दी लेनी है वो इन्नी महंगी है, वो सैल लाते पे ने, पुछो तुम मेरी गल चाहे बुरा लगे, अच्छ स्कूल साढ़े पढ़ाई के केंद्र नहीं,
एक सुरीले के मुनन वाले केंद्र बन गए ने। मेरा अगला सवाल है जी, करिए जी सारे जने फतेह बुलाओ। सब तो पहला खालसा वाहिगुरु जी की। मेरा अगला सवाल बिल्कुल सौखा गा, हैवी मूवी दे विचों जी। भाई तारू सिंह जी खुशहाले चाचे नूं मिलदे ने बार बार फिल्म दे विच, तुसीं देखिया सारा ने, पर एक गल तो मना करदे ने खुशहाले चाचे नूं। केड़ी गल है जी तो बार बार मना करदे ने? छोटी बच्ची आ जा पुत्र तू। आजा आजा मेरा पुत्र। सब तो पहला बेटा फतेह बुलाओ। वाहेगुरु जी दा खालसा वाहेगुरु जी की फतेह। की क्या हुक्का हुक्का पीण तो? बच्ची ने वैसे बिल्कुल सही जवाब दिता, क्योंकि नशिया तो मना किया सी। सारे जने जोर नाल फतेह बुलाओ, आखो वाहेगुरु जी का खालसा वाहेगुरु जी की फतेह। बैठ जा पुत्र, तुम भी नाम देना, इत्थे बैठ जा। हुण जिहड़ी आपां गल करनी है, थोड़ी गल करके आपां समाप्ति वल नूं वधना, क्योंकि गुरु दा सिख जिहड़ा गा ओह किसे इक दा नहीं सारयां दा भला लोचदा। अज जिन्ने भी जे कोई नशे बेचदा जां नशयां दा व्यापार करदा जां किसे दे बच्चां नूं नशयां ते लाउंदा, ते दुनिया दे विच सब तों वड्डा और माड़ा काम है। क्योंकि भाई तारू सिंह जी बार बार खुशहाले चाचे नूं जदों भी मिलदे आ, क्योंकि तंबाकू वगैरह पींदा सीगा, तो उन्होंने बार बार यही चेतावनी दिंदे आ वी जिहड़े नशे ने यह सिर्फ मन ते तन दोनों नूं साड़दे ने। जे आपां मैडिकल की गल करिए, मैडिकल रिपोर्ट की, तो डाक्टर कहिंदे ने वी जिहड़ा बंदा नशे करदा ज़्यादा सेवन करदा उहदा 50% जिहड़ा ब्रेन है वह डेड हो जाता, भराव दिमाग जिहड़ा काम करन अड़ जाता। तो हुण तुसीं देखो, मैनूं एक बार सी समराले थाने च किसी केस संबंध में गया, मैं उधर दी जाना पै गया किसी परिवार के मगर, तो उत्थे मैंने एक एस एच ओ ने गल सुनाई। वो गल मैं तुहाडे नाल तां सांझी करदा वी तुहानूं इह जानकारी मिल जाओ। कहिंदा जी एक बार तीन नौजवान बच्चों ने एक कतल कर दिता, तो असीं गिरफ़्तार करके लिया, तो तीन दिन कुटदे रहे। मैं कहा जी फिर वो मन गए? कहन लगा वो कहिंदे सानूं सुरती नहीं वी असीं कीता की नहीं कीता। हुण कारण की सी? कहिंदा जी उन्होंने स्मैक पीती हुई सी, हीरोइन वगैरह जिहड़ी अज पंजाब दे विच धड़ाधड़ विक रही है और धड़ाधड़ फड़ी भी जा रही। तुसीं अखबारां च टीवी च देखदे हो भी हुण वेचण वाले कौन ने, ते की सरकारां जां साडी पुलिस प्रशासन जां साडा सिस्टम जिहड़ा, किन्नियां 76 एजेंसियां ने भारत दे विच, ते उह सारियां सुत्तियां पईयां ने भी ने नशे वेचण वाले। किरियाने दीआं दुकानां घट होणगीआं पंजाब च। तुहाडे लुधियाणे शहर दे विच मैं 1994 दे विच इत्थे आया सी, तो उस वेले शराब दे ने ठेके नहीं सी हुंदे, मसां लभिया मिलदा ही सानूं भी। हुण तुसीं कहोगे किहड़ी जी गल कर गया मैं, ते अज तुसीं देख लो भी किरियाने दीआं दुकानां आउंदीआं ने जिन्हें शराब दे ठेके नहीं इत्थे पंजाब दे विच। हर चौंक दे विच चार चार ठेके ने भी चौंक भी ना पार करना पवे, नशेड़ी नूं इधरों ही मिल जाए उहदे। ते हुण नशे खाण वालां दे परिवार च गरीबी आउण दा कारण भी यही है, क्योंकि जिहड़ा बंदा नशे खांदा शराब पींदा जां किसे तरां दे, उह फिर आप दे नहीं सांभ सकदा, ते परिवार दा किवें सांभेगा ते परिवार नूं किवें चलाएगा। ਇਹ ਸਿੱਖਿਆ ਸਿਰਫ ਸਾਨੂੰ ਫਿਲਮ 'ਚੋਂ ਇਸ ਲਈ ਮਿਲਦੀ ਹੈ ਵੀ ਸਾਡੇ ਬੱਚਿਆਂ ਨੂੰ ਵੱਡੇ ਹੋ ਕੇ ਜਾਂ ਗੁਟਕੇ ਬੀੜੀਆਂ ਤੰਬਾਕੂ ਸ਼ਰਾਬ ਦੀਆਂ ਬੋਤਲਾਂ ਇਹਨਾਂ ਤੋਂ ਬਚਾ ਕੇ ਰੱਖਣਾ ਚਾਹੀਦਾ। ਜੇ ਕੋਈ ਸਾਡੇ ਘਰਾਂ ਦੇ ਵਿੱਚ ਵੀ ਵੋਟਾਂ ਵਾਲੇ ਦਿਨ ਸ਼ਰਾਬ ਦੇਣ ਆਉਂਦਾ, ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੇ ਹੋ, ਮੈਂ ਕਹਿੰਦਾ ਸਹੁੰ ਪਾ ਕੇ ਜਾਇਓ ਵੀ ਅੱਜ ਤੋਂ ਬਾਅਦ ਇਹ ਸਹੁੰ ਪਾ ਲਿਓ ਵੀ ਕੋਈ ਸ਼ਰਾਬ ਦੇਣ ਆਵੇ ਕਿਸੇ ਤਰ੍ਹਾਂ ਦਾ ਕੋਈ ਲੀਡਰ ਹੋਵੇ, ਅਤੇ ਉਹਦੀ ਕਦੇ ਵੀ ਉਹਦੀ ਸ਼ਰਾਬ ਦੀ ਬੋਤਲ ਮਨਜ਼ੂਰ ਨਾ ਕਰਿਓ, ਕਿਉਂਕਿ ਉਹ ਤੁਹਾਡੇ ਘਰਾਂ ਨੂੰ ਤਬਾਹ ਕਰ ਰਿਹਾ। ਕਿਉਂਕਿ ਜੇ ਸਾਡ ਮੰਨ ਲਓ ਮੈਂ ਆਪਣੇ ਬੱਚੇ ਬਚਾਉਣਾ ਚਾਹੁੰਦਾ ਵੀ ਨਸ਼ੇ 'ਤੇ ਨਾ ਲੱਗਣ, ਅਤੇ ਕੀ ਤੁਹਾਡੇ ਲਾਉਣਾ ਚਾਹੁੰਦਾ? ਨਹੀਂ ਚਾਹੀਦਾ ਸਾਨੂੰ ਕਿਸੇ ਦੇ ਵੀ ਬੱਚੇ ਮੈਂ ਕਹਿੰਦਾ ਨਸ਼ੇੜੀ ਨਾ ਹੋਣ। ਤੁਹਾਡੇ ਬੱਚੇ ਪੜ੍ਹ ਲਿਖ ਕੇ ਜੱਜ ਬਣਨ, ਵਕੀਲ ਬਣਨ, ਡਾਕਟਰ ਬਣਨ ਅਤੇ ਹੋਰ ਕਮਾਈ ਕਰਨ ਨੇਕ, ਪਰ ਇਸ ਬੁਰੇ ਕੰਮਾਂ ਤੋਂ ਬਚਾਓ। ਅਤੇ ਕਿਵੇਂ ਬਚਾਓਗੇ? ਤੁਹਾਡੇ ਕੋਲ ਇੱਕੋ ਜੁਗਤੀ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਲਾ ਦਿਓ ਬੱਚਿਆਂ ਨੂੰ ਅੱਜ ਤੋਂ, ਇਹਨਾਂ ਨੂੰ ਸਿੱਖਿਆ ਦਿਵਾਓ, ਆਪ ਬਾਣੀ ਪੜ੍ਹੋ, ਇਹਨਾਂ ਬੱਚਿਆਂ ਨੂੰ ਬਹਿ ਕੇ ਸਮਝਾਓ ਸਿੱਖ ਇਤਿਹਾਸ ਤੋਂ, ਅਤੇ ਤੁਹਾਡੇ ਬੱਚੇ ਚੰਗੇ ਹੋ ਬਣਨਗੇ, ਵੱਡੇ ਹੋ ਕੇ ਮਾੜਾ ਨਹੀਂ ਬਣੇਗਾ। ਅਤੇ ਫਿਰ ਮਾਂ ਬਾਪ ਕਈ ਵਾਰ ਰੋਂਦੇ ਦੇਖੇ ਨੇ, ਉਹ ਕਹਿੰਦੇ ਸਾਡੇ ਬੱਚੇ ਸਾਡੇ ਕਹਿਣੇ 'ਚ ਨਹੀਂ। ਉਹਦਾ ਕਾਰਨ ਕੀ ਹੁੰਦਾ? ਵੀ ਅਸੀਂ ਸਾਡੇ ਬੱਚੇ ਨੂੰ ਚੰਗੀ ਸਿੱਖਿਆ ਦਿੱਤੀ ਨਹੀਂ।
ਅਸੀਂ ਬੱਚਿਆਂ ਨੂੰ ਕਹਿੰਦੇ ਸਕੂਲ ਵਾਲਿਆਂ ਦਾ ਕੰਮ ਆ ਜੀ, ਉਹ ਪੜ੍ਹਾ ਦੇਣਗੇ ਸਕੂਲ ਵਾਲਿਆਂ ਨੇ ਤੁਹਾਡੇ ਬੱਚਿਆਂ ਨੂੰ ਇਹੋ ਜਿਹੀ ਗੱਲਾਂ ਨਹੀਂ ਦੱਸਣੀਆਂ ਜਿਹੜੀਆਂ ਤੁਸੀਂ ਅੱਜ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਆ ਕੇ ਸੁਣਗੇ, ਇਹ ਸਕੂਲ ਵਾਲਿਆਂ ਨੇ ਦੱਸਣੀਆਂ ਕਿਸੇ ਨੇ ਵੀ। ਬੇਸ਼ੱਕ ਤੁਸੀਂ ਜਿੰਨਾ ਮਰਜ਼ੀ ਕਿਸੇ ਸਕੂਲ 'ਚ ਜਾਇਆ, ਤੁਸੀਂ ਕੋਈ ਭਾਗਾਂ ਵਾਲਾ ਟੀਚਰ ਹੋਵੇਗਾ ਜਿਹੜਾ ਤੁਹਾਡੇ ਬੱਚੇ ਨੂੰ ਚੰਗੀ ਰਾਇ ਦੇ ਕੇ ਤੁਰੇਗਾ। ਮੇਰਾ ਅਗਲਾ ਸਵਾਲ ਹੈ ਜੀ, ਆਪਾਂ ਸਵਾਲ ਵੀ ਨਾਲ ਨਾਲ ਕਰਦੇ ਜਾਈਏ, ਇਨਾਮ ਵੀ ਦੇਣੇ ਬੱਚਿਆਂ ਨੂੰ। ਗੁਰੂ ਕਲੰਗੀਧਰ ਪਾਤਸ਼ਾਹ ਨੇ ਖੰਡੇ ਬਾਟੇ ਦੀ ਜਿਹੜੀ ਪਾਲਸੀ ਉਹ ਕਿਸ ਜਗ੍ਹਾ 'ਤੇ ਕਿਹੜੇ ਸੰਨ ਦੇ ਵਿੱਚ ਦਿੱਤੀ, ਆਪਾਂ ਨੂੰ ਇਹ ਯਾਦ ਰੱਖਣੇ ਚਾਹੀਦੇ ਤਰੀਕਾ ਮੇਨ ਨੇ। ਮੈਂ ਤਾਂ ਤੁਹਾਨੂੰ ਪੁੱਛ ਰਿਹਾ ਵੀ ਕਿਹੜੀ ਥਾਂ 'ਤੇ ਅਤੇ ਕਿਹੜੇ ਸੰਨ ਦੇ ਵਿੱਚ ਗੁਰੂ ਕਲੰਗੀਧਰ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਸਾਨੂੰ ਦਿੱਤੀ। ਬਿਲਕੁਲ ਸਹੀ ਜਵਾਬ ਦਿੱਤਾ ਜੀ, ਸਾਰੇ ਜਣੇ ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਪਿੰਡਾਂ ਦੇ ਵਿੱਚ ਜਾਂਦੇ ਰਹੇ ਉੱਥੇ, ਪਤਾ ਨਹੀਂ ਬੱਚਿਆਂ ਨੂੰ ਵੀ ਕਦੋਂ ਗੁਰੂ ਕਲੰਗੀਧਰ ਪਾਤਸ਼ਾਹ ਨੇ 1699 ਦੀ ਵਿਸਾਖੀ ਨੂੰ ਅਨੰਦਪੁਰ ਸਾਹਿਬ ਦੇ ਵਿੱਚ ਪੰਜ ਪਿਆਰਾਂ ਦੀ ਚੋਣ ਕੀਤੀ। ਜਦੋਂ ਪਹਿਲੀ ਵਾਰ ਨਾ ਕਿ ਮੈਂ ਵਿਦਵਾਨ ਦੀ ਕਿਤਾਬ ਪੜ੍ਹੀ, ਮੈਂ ਤੁਹਾਡੇ ਨਾਲ ਸਾਂਝੀ ਤਾਂ ਕਰਨਾ ਚਾਹੁੰਦਾ, ਅਤੇ ਉਹ ਵਿਦਵਾਨ ਨੇ ਪਤਾ ਕੀ ਲਿਖਿਆ, ਉਹ ਕਹਿਣ ਲੱਗਾ ਜੀ ਜਿਸ ਦਿਨ ਕਲੰਗੀਧਰ ਪਾਤਸ਼ਾਹ ਨੇ ਜਦੋਂ ਆਵਾਜ਼ ਮਾਰੀ ਅਤੇ ਉਸ ਇਕੱਠ ਦੇ ਵਿੱਚ ਮੈਂ ਵੀ ਬੈਠਾ ਸੀ, ਕਹਿਣ ਲੱਗਾ ਜਦੋਂ ਸਟੇਜ 'ਤੇ ਆ ਕੇ ਆਵਾਜ਼ ਮਾਰੀ ਨਹੀਂ ਲੰਗੀ ਤਲਵਾਰ ਕਰਕੇ, ਅਤੇ ਕਹਿੰਦੇ ਕਹਾਉਂਦੇ ਚੰਗੇ ਚੰਗੇ ਡਰ ਗਏ, ਕਹਿਣ ਲੱਗੇ ਵੀ ਅੱਜ ਕਲੰਗੀਧਰ ਪਾਤਸ਼ਾਹ ਨੇ ਕੀ ਹੋਇਆ, ਕਿਰਪਾਨ ਲੰਗੀ ਲੈ ਕੇ ਆ ਗਏ ਸਟੇਜ 'ਤੇ। ਕਲੰਗੀਧਰ ਪਾਤਸ਼ਾਹ ਨੇ ਆਵਾਜ਼ ਮਾਰੀ, ਕਹਿਣ ਲੱਗਾ ਉਹ ਸਿੱਖੋ ਤੁਹਾਡੇ 'ਚੋਂ ਕਿਸੇ ਇੱਕ ਦਾ ਸਿਰ ਚਾਹੀਦਾ, ਜੇ ਕੋਈ ਹੈ ਮਾਈ ਦਾ ਲਾਲ ਤਾਂ ਬਾਹਰ ਆਉਣ ਉਤਰ ਕੇ। ਅਤੇ ਚੰਗੇ ਚੰਗੇ ਡਰ ਗਏ, ਕਹਿਣ ਲੱਗੇ ਗੁਰੂ ਜੀ ਨੂੰ ਕੀ ਹੋ ਗਿਆ, ਹੁਣ ਤੱਕ ਤਾਂ ਧਰਮ ਦਾ ਪ੍ਰਚਾਰ ਕਰਦੇ ਰਹੇ ਅਤੇ ਅੱਜ ਕਿਰਪਾਨ ਕੱਢ ਕੇ ਖਲੋਤੇ ਨੇ। ਕਈ ਲੋਕ ਕੀ ਹੁੰਦੇ ਨੇ, ਸਿਰਫ ਦਿਖਾਵੇ ਦੇ ਧਰਮੀ ਹੁੰਦੇ ਨੇ। ਜਦੋਂ ਸਿਆਣੇ ਕਹਿੰਦੇ ਨੇ ਵੀ ਜਦੋਂ ਸੋਨੇ ਨੂੰ ਭੱਠ ਦੇ ਵਿੱਚ ਅੱਗ ਦੇ ਵਿੱਚ ਪਾਇਆ ਜਾਂਦਾ, ਉਹਦੀ ਖੋਟ ਨਿਕਲ ਕੇ ਬਾਹਰ ਆ ਜਾਂਦੀ ਹੈ ਅਤੇ ਇਕੱਲਾ ਸੁੱਧ ਛੋਣਾ ਰਹਿ ਜਾਂਦਾ। ਉਹ ਪਰਖ ਦਾ ਦਿਨ ਸੀ, ਕਲੰਗੀਧਰ ਪਾਤਸ਼ਾਹ ਨੇ ਆਵਾਜ਼ ਮਾਰੀ ਵੀ ਆਓ, ਅਤੇ ਉਹ ਵਿਦਵਾਨ ਕਹਿੰਦਾ ਮੈਂ ਵੀ ਉਸ ਭੱਠ ਦੇ ਵਿੱਚ ਬੈਠਾ ਸੀ ਅਤੇ ਮੈਂ ਡਰ ਗਿਆ ਵੀ ਪਤਾ ਨਹੀਂ ਕਲੰਗੀਧਰ ਪਾਤਸ਼ਾਹ ਮੇਰੀ ਗਰਦਨੀ ਨਾ ਲਾ ਦੇਣ। ਪਰ ਬਾਅਦ ਦੇ ਵਿੱਚ ਜਿਹੜਾ ਕੌਤਕ ਵਾਸਤਾ ਤੁਸੀਂ ਸਾਰੀ ਦੁਨੀਆ ਨੇ ਦੇਖਿਆ, ਉਹ ਸਿਰਫ ਇੱਕ ਤੁਹਾਨੂੰ ਦਿਖਾਉਣ ਦੇ ਲਈ, ਤੁਹਾਡੀ ਜ਼ਮੀਰ ਨੂੰ ਜਗਾਉਣ ਦੇ ਲਈ ਸੀ। ਪੰਜ ਪਿਆਰਾਂ ਦੀ ਚੋਣ ਕੀਤੀ ਕਿਉਂਕਿ ਗ੍ਰਾਈ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇਣੀ ਸੀ, ਪੰਥ ਦੀ ਚੋਣ ਕੀਤੀ। ਅੱਜ ਜਿੰਨੇ ਤੁਸੀਂ ਇੱਥੇ ਬੈਠੇ ਹੋ ਉਹ ਗੁਰੂ ਕਲੰਗੀਧਰ ਦਾ ਸਾਜਿਆ ਹੋਇਆ ਪੰਥ ਹੈ, ਜੋ ਗੁਰੂ ਦੀ ਹਜ਼ੂਰੀ ਵਿੱਚ ਇਕੱਠੇ ਹੋਏ। ਹੁਣ ਪੰਥ ਅਤੇ ਗ੍ਰੰਥ ਦੋ ਚੀਜ਼ਾਂ ਦੋਨੇ ਬਰਾਬਰ ਨੇ। ਗ੍ਰੰਥ ਅੰਦਰ ਗਿਆਨ ਦਿੰਦਾ ਅਤੇ ਪੰਥ ਦੁਨੀਆ ਨੂੰ ਸੇਧ ਦਿੰਦਾ, ਪਰ ਗ੍ਰੰਥ ਆਪਣੀ ਥਾਂ 'ਤੇ ਅੱਜ ਸਹੀ ਹੈ, ਪੰਥ ਨਹੀਂ ਸਹੀ ਹੈਗਾ। ਪੰਥ ਦੀ ਸੇਧ ਨਹੀਂ ਮਿਲ ਰਹੀ ਸੰਗਤ ਨੂੰ, ਇਸ ਕਰਕੇ ਥੋੜ੍ਹੀਆਂ ਕਮਜ਼ੋਰੀਆਂ ਸਾਡੇ ਧਾਰਮਿਕ ਆਗੂਆਂ ਦੇ ਵਿੱਚ, ਸਾਡੇ ਜਿਹੜੇ ਮੁਖੀ ਬਣੇ ਹੋਏ ਨੇ ਉਹਨਾਂ ਦੇ ਵਿੱਚ ਆਏ ਨੇ। ਇਸ ਕਰਕੇ ਜਿਹੜਾ ਪੰਥ ਆ ਉਹਦੀ ਸੇਵਾ ਸੰਭਾਲ ਨਹੀਂ, ਜੋ ਕਲੰਗੀਧਰ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਸਾਜ ਕੇ ਤੋਰਿਆ ਸੀ। ਹੁਣ ਜਿੰਨੇ ਤੁਸੀਂ ਅੱਜ ਇੱਥੇ ਬੈਠੇ ਹੋ ਅਤੇ ਜੇ ਕਲੰਗੀਧਰ ਪਾਤਸ਼ਾਹ ਅੱਜ ਵੀ ਤੁਹਾਨੂੰ ਆਵਾਜ਼ ਮਾਰਦਾ ਪਿਆ ਅਨੰਦਪੁਰ ਦੀ ਧਰਤੀ ਤੋਂ, ਇਹ ਗੱਲ ਵੱਖ ਆ ਵੀ ਤੁਹਾਨੂੰ ਨਹੀਂ ਸੁਣਾਈ ਦੇ ਰਹੀ, ਜਿਹਨੂੰ ਸੁਣਾਈ ਦੇ ਰਹੀ ਹੈ, ਅਤੇ ਤੁਸੀਂ ਅੱਜ ਤੋਂ ਪਰਣ ਕਰਕੇ ਜਾਇਆ ਵੀ ਮੈਂ ਪੰਜ ਕਕਾਰ ਪਾ ਕੇ ਅਗਲੀ ਵਾਰ ਪੇਸ਼ ਹੋਵਾਂਗਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ। ਕਿਉਂਕਿ ਫਿਰ ਸਾਡਾ ਜਿਹੜਾ ਗੁਰਪੁਰਬ ਉਹ ਮਨਾਇਆ ਸਫਲ ਹੈ, ਅਤੇ ਜੇ ਅਸੀਂ ਗੁਰੂ ਵਾਲੇ ਬਣ ਕੇ, ਕੀ ਕਹਿੰਦਾ ਗੁਰੂ ਤੁਹਾਡੇ ਤੋਂ ਕੁਛ ਨਹੀਂ ਖੋਹਦਾ, ਸਿਰਫ ਤੁਹਾਨੂੰ ਕਹਿੰਦਾ ਬੁਰੇ ਕੰਮ ਨਾ ਕਰਿਓ, ਕੋਈ ਨਸ਼ਾ ਵਗੈਰਾ ਨਾ ਕਰਿਓ ਜੀਵਨ ਦੇ ਵਿੱਚ, ਕੋਈ ਬਦਫੈਰੀ ਨਾ ਕਰਿਓ, ਅਤੇ ਗੁਰੂ ਤੁਹਾਨੂੰ ਸਿਰਫ ਇੰਨੀ ਗੱਲ ਤੋਂ ਰੋਕਦਾ, ਪਨੀਰ ਖਾਣ ਤੋਂ ਤੁਹਾਨੂੰ ਨਹੀਂ ਰੋਕਦਾ, ਕੋਈ ਬਦਾਮ ਖਾਣ ਤੋਂ ਤੁਹਾਨੂੰ ਨਹੀਂ, ਘਰ ਦੇ ਵਿੱਚ ਸਾਰੀਆਂ ਜੋ ਆਮ ਪਦਾਰਥ ਅਸੀਂ ਸਾਦਾ ਬਣਾਉਂਦੇ ਹਾਂ ਖਾ ਸਕਦੇ ਹਾਂ, ਅਤੇ ਫਿਰ ਇਹਦਾ ਮਤਲਬ ਅਸੀਂ ਖੰਡੇ ਬਾਟਰ ਦੀ ਪੌਲ ਨਹੀਂ ਸਕਦੇ, ਅਤੇ ਸਾਡੇ ਅੰਦਰ ਕਿਤੇ ਨਾ ਕਿਤੇ ਕੋਈ ਚੋਰ ਛੁਪਿਆ ਬੈਠਾ ਵੀ ਅਸੀਂ ਉਹ ਗੁਰੂ ਦੀ ਗੱਲ ਮੰਨਣਾ ਹੀ ਨਹੀਂ ਚਾਹੁੰਦੇ। ਗੁਰੂ ਸਾਹਿਬ ਕਹਿੰਦੇ ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਾਨਕ ਹੁਕਮ ਹੈ ਜੇ ਬੁੱਝੈ ਤਾਂ ਹਉਮੈ ਕਹਿ ਨਾ ਕੋਏ। ਆਪਣੇ ਹੰਕਾਰ ਨੂੰ ਛੱਡ ਕੇ ਗੁਰੂ ਵਾਲਾ ਬਣ ਜਾ ਅਤੇ ਤੈਨੂੰ ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ ਅਤੇ ਜੇ ਗੁਰੂ ਦੀਆਂ ਖੁਸ਼ੀਆਂ ਲੈਣੀਆਂ ਤਾਂ ਤੈਨੂੰ ਗੁਰੂ ਵਾਲਾ ਬਣਨਾ ਪਵੇਗਾ। ਹਮੇਸ਼ਾ ਪੁੱਤਰ ਦਾ ਦਰਜਾ ਉਹਨਾਂ ਨੂੰ ਮਿਲਿਆ ਜਿਹੜੇ ਪੁੱਤਰ ਬਣੇ ਨੇ, ਦੂਸਰੇ ਨੂੰ ਨਹੀਂ ਮਿਲਦਾ ਕਦੇ। ਮੇਰਾ ਅਖੀਰਲਾ ਸਵਾਲ ਹੈ ਜੀ ਵੀ ਜਦੋਂ ਰਾਮ ਚੰਦਰ ਜੀ ਦੇ ਭਰਾ ਲਕਸ਼ਮਣ ਜੀ ਬੇਹੋਸ਼ ਹੋ ਗਏ, ਉਸ ਵੇਲੇ ਪਹਾੜਾਂ ਦੇ ਵਿੱਚ ਜੀਵਨੀ ਬੂਟੀ ਲੈਣ ਕੌਣ ਗਿਆ ਸੀ? ਹੁਣ ਦੇਖ ਲਓ ਕਿੰਨੇ ਹੱਥ ਖੜੇ ਹੋ ਗਏ। ਹੁਣ ਮੇਰਾ ਅਗਲਾ ਸਵਾਲ ਹੈ, ਮੈਨੂੰ ਪਤਾ ਆ ਵੀ ਹਨੂੰਮਾਨ ਜੀ ਲੈਣ ਗਏ ਸੀ। ਮੇਰਾ ਅਗਲਾ ਸਵਾਲ ਆ ਵੀ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਚਾਂਦਨੀ ਚੌਂਕ ਦੇ ਵਿੱਚ
शीस कटिया गया, जलाद ने कृपान चलाई तो उस वेले जिहड़ा सी ओह शीस उत्थों लै के उस गुरसिख का की नाम सी जिन्हें अपनी जान की बाजी ला के वीर जी हथ खड़ा कर रहे हैं। वीर जी बिल्कुल सही जवाब दिते, सारे जने गज के पते ब्लॉक वाहेगुरु जी का खालसा वाहेगुरु जी की। जिहड़ी गल मैं अखीर तक करनी सी, एक होर भी है साडे समाज दे विच जिहड़ी बहुत वड्डी, वह हैगी जात पात का कोड है। सच पुछो अज साडे घरां दे विच बेशक दी सी कह दिंदे जिवें कि परमात्मा सियाणा, पर जात पात असीं अज भी नहीं छड्ड सके। हुण सिखां च भी हो गई, सिखां च पिंडां च पाँच पाँच गुरुद्वारे बन गए जी, रविदासियां का गुरुद्वारा, ये जी मजहबी सिखा का गुरुद्वारा, ये रामगढ़िया का गुरुद्वारा, ये फलान का जटा का गुरुद्वारा, ये फलाना, दसो भी गुरु साहब ने यह काम लिए गुरुद्वारे बनाए से। असी गुरु नानक नू वंड दिता, गुरु साहब बाणी जी जात का गर्भ ना कर मूर्ख गवार, गुरु साहब बाणी जी कहते भी जात का गर्भ ना करी आपकी, का जितने शमशान घाट तू जाएगा उत्ते किसी की कोई जात नहीं, तो अग सारू बराबर दी है। असी कह दें परमात्मा को असी जात पात के ना तो विकतरा करते हैं, वो ला फराने जात कह के बुलाने, मजहबी सिखा का मुंडा यार, गुरु का सिख नहीं। गुरु गोबिंद सिंह जी पातशाह ने रंग रेटे गुरु के बेटे कह के भाई जेता जी ने सन्मान किया, गोद के लैता, क्योंकि गुरु का सिख जेड़ा सिख बन गया जिदे नाम सिख लग गया, खालसा खालसा शुद्ध नूं कहा जाता, वो खोट नहीं होंगी, फिर वो जात पात नहीं, ऊंच नीच नहीं। शायद हो सकता कोई गुरु का प्यारा सिख उसके कोले पैसे की वध घट हो सकती है, पर जेड़ा मनुख किरती है उसके कोले कदे वध घट नहीं, गुरु दे ते खुश है पूरा। आपां पहले गुरु नानक के तीन सिद्धांत पढ़ते हैं, किरत करो, नाम जपो, वंड के छको। ये सिद्धांत फिर सारे दे साडे ते लागू हुंदा। हुण तुसीं एक गल दसो भी जेड़ा बंदा गुरु नानक की पहली गल नहीं मानता, किरत नहीं करता, तो गुरु का सिख हो सकता? हुण जिहड़े मेरे अगे धर्मी लोग ने जां होर किरती नहीं करते, फिर वो किवें गुरु के सिख हो गए? जिहड़ा बंदा कहिंदा मैं जिहड़ा किरत नहीं करता वह नाम नहीं जप सकता, जिहड़ा नाम नहीं जप सकता वह वंड के नहीं सक सकता, क्योंकि जे मेरे कोल ही कुछ नहीं मैं तुहाडे नाल किवें वंड के छकांगा? मैं तां तुहाडे तों आस करदा तुसीं मैनूं पैसे दिओ, मेरा घर चल जाए। अज धर्मियों का भी हाल है, मैं तां तुहानूं थोड़ी गल कीती है भी जात पात दा धर्म के लिबास के छुपे हुए जिहड़े लोग ने पैसे इकट्ठे करके आप अमीर हो जाते हैं, उन्हां दे भी ध्यान दिओ। मैं जिन्हां वीरां ने सही जवाब दित्ते उन्हां नूं स्टेज पर बुलाउणा चाहुंदा, सारे जने खड़े हो जाओ। मैं वीरां नूं बेनती करांगा वीरां नूं दिओ पांच मिनट सिर बैठना जी, आपां समाप्ति वल लईए, इन्हां बच्चों नूं इनाम देने ने। वीर जी आ जाओ, वीर जी ने भी जवाब दिता सी, कोई ना जिन्हों मर्जी भेज दो जी, तुहाडे कोल जाणा है नाम। असी जिहड़ियां किताबां ने साढ़े पंथ रतन ज्ञानी संत मसकीन सिंह जी उन्होंने लिखिया हुई ने पढ़ियो कितने, ये सिर्फ तां दे दिए भी तुसीं इत्थों भी सिख के गए हो तो घर भी सीखना शुरू कर दो। जे कोई बच्चा रह गया तो कोशिश करा कि अगली बार फिर गुरु ने बख्शिश की थोड़े संगत के दर्शन कर लें। दो जी बच्चों किताबा, वाहेगुरु जी बेटा इधर पढ़ो, दूजे बच्चों दो जी, वाहेगुरु जी बच्चों दो, सारे को है बच्चों को वाहेगुरु जी का खालसा वाहेगुरु जी की गुरु प्यारी साध संगत जी, अज का समागम आप जी ने किस तरह का लग्या, सारा ने बोल के दसना जी। जे आप जी नूं साडे गरीबां तों कोई असी गुरु दे नमाणे सिख हां, क्योंकि प्रोग्राम करदे हो कोई गलत लफ्ज़ बोलिया भी गया होवे तां हाथ जोड़ के गुरु प्यारी साध संगत जी सारे तुसीं माफी चाहुंदे आ। सारे जने पूरे जोर नाल जकारा ला दो, इत्थों आनंदपुर तक पहुँचा दो, गुरु जी नूं पता लग जाए बाकी मेरे गुरु प्यारी संगत इकट्ठी हुई सी।
ਹੋਏ।